वाहिगुरु जी सारंग महला पंजवा जाकी राम नाम लेव लागी सजन सुरदा सुहेला सहजे सो कहिए वड भागी जाकी राम नाम लेव लागी सजन सुरदा सुहेला सहजे सो कहिए वड भागी रहा रहत बेकार अलप माया ते अहिं बुद्ध बिख त्यागी दर्श प्यास आस एक कह की टेक ही है प्रिय पागी अचिंत सोए जागन उठ बैसन अचिंत हस्त बैरागी कौ नानक जिन जगत ठगाना सो माया हर जन ठगी अचिंत सोए जागन उठ बैसन अचिंत हस्त बैरागी कहो नानक जिन जगत ठगाना सो माया हर जन ठगी। वाहिगुरु जी का खालसा वाहिगुरु जी की फतेह। परम पिता अकाल पुरख वाहिगुरु जी की बख्श सदका जुगो जुग अटल चवर शत्र तखत दे मालक जाहरा जहूर अते हाजरा हजूर सतगुरु साहिब श्री गुरु ग्रंथ साहिब जी की पावन पवित्र हजूरी विच सभायमान परम सत्कार जो गुरु रूप खालसा सतसंग जीओ गुरु की पावन हजूरी विच बैठ के गुरबाणी कीर्तन का आनंद आप जी ने माणे है। वाहिगुरु जी की अपार बख्शिश होई है जो अमृत वेले सतगुरु जी के दर्शन दीदार करन दा सुभाग प्राप्त होया है अते सत संगत विच जुड़ बैठ गुरबाणी कीर्तन का आनंद माणिया है। श्री गुरु ग्रंथ साहिब जी की पवित्र बाणी की विचार जो आप जी हर रोज सुनते हो उस दे नाल संबंधित सतगुरु जी के पावन अमोल बचन सारंग राग विचों आप जी सरवण कर रहे थे। धन गुरु अर्जन साहिब जी महाराज का अज का जो पवित्र मुखवाक है उस दे अंदर सतगुरु जी ने जिक्र उन्हां रब्बी प्यारियां दा कीता है जिन्हां दी लिव परमात्मा नाल लग जांदी है। परमात्मा ने मनुख नूं एक बड़ी अमुल दात दित्ती जिहनूं आपां सिमरन शक्ति कहिंदे आ। बाकी जूनां नालों मनुख दी अगर कोई विलक्षणता है महानता है तो सिमरन शक्ति करके है, नहीं तां मनुख दूजियां जूनां तों कोई अगे नहीं है। जिन्हें ताजे मेवे पंछी खा लेंदे ने मनुख नहीं खा सकदा, जिन्ना ताज़ा दुध कटिया वछियां नूं मिलदा है ना उन्ना ताज़ा मनुख नूं नहीं मिल सकदा, जिन्नी सुंदर पोशाक मनुख ने पंछियां नूं दित्ती है मनुख नहीं अजे तक बना सकिया। मनुख ने जे बड़ा यतन करके बनाई भी है वो आए दिन मैली रहिंदी है बदलनी पैंदी है, लेकिन पंछियां नूं परमात्मा ने इहो जिहा रूप दित्ता नित नवा ही रहिंदा है सोहना ही रहिंदा है। मनुख खाण पीण पहनण करके होरना जूना तो अगे नहीं है, होरना जूना तो अगे है तो वह सिमरन शक्ति सदक है। अज तक मनुख ने जिनी तरक्की की है इस धरती दे उपर वो अपनी सिमरन शक्ति सदका बीत चुके जो काम किए होंगे ने उन्होंने चेते करके उन्हों तो सीध लैके उन्हों तो सिक्ख्या लैके मनुख जिंदगी अगे वधदा है, पुरानियां गलतियां दोहरा नहीं है। यह सिमरन शक्ति हर मनुख नूं परमात्मा ने दिती है।
ਜਿਵੇਂ ਹੋਰ ਸਾਡੀ ਜ਼ਿੰਦਗੀ ਦੀਆਂ ਦਾਤਾਂ ਨੇ, ਜਿਵੇਂ ਹੱਥ ਨੇ, ਪੈਰ ਨੇ, ਅੱਖਾਂ ਨੇ, ਅਸੀਂ ਉਹਨਾਂ ਨੂੰ ਵਰਤਣ ਵਿੱਚ ਸੁਤੰਤਰ ਹਾਂ। ਜਿੱਦਾਂ ਮਰਜ਼ੀ ਵਰਤੀ, ਹੱਥ ਸਾਡੇ ਨੇ, ਅੱਖਾਂ ਸਾਡੀਆਂ ਨੇ, ਉਹਨਾਂ ਚੰਗਾ ਦੇਖੀ ਮਾੜਾ ਦੇਖੀਏ, ਪਰਮਾਤਮਾ ਨੇ ਕੋਈ ਪਾਬੰਦੀ ਨਹੀਂ ਲਾਈ, ਸਾਨੂੰ ਸੁਤੰਤਰਤਾ ਦਿੱਤੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਆਪਣੀ ਸਿਮਰਨ ਸ਼ਕਤੀ ਕਿਵੇਂ ਵਰਤਣੀ, ਇਹ ਵੀ ਸਾਨੂੰ ਸੁਤੰਤਰਤਾ ਹੈ। ਇੱਥੇ ਵੀ ਕੋਈ ਪਰਮਾਤਮਾ ਨੇ ਪਾਬੰਦੀ ਨਹੀਂ ਲਗਾਈ। ਸਿਮਰਨ ਸ਼ਕਤੀ ਦੋ ਤਰੀਕਿਆਂ ਨਾਲ ਵਰਤੀ ਜਾਂਦੀ ਹੈ, ਜਾਂ ਤਾਂ ਉਹਨੂੰ ਅਸੀਂ ਸੰਸਾਰ ਨਾਲ ਜੁੜ ਕੇ ਵਰਤ ਲਈਏ, ਅਤੇ ਜਾਂ ਉਹਨੂੰ ਕਰਤਾਰ ਨਾਲ ਜੁੜ ਕੇ ਵਰਤ ਲਈਏ। ਜਦੋਂ ਅਸੀਂ ਸੰਸਾਰ ਨਾਲ ਵਰਤਦੇ ਹਾਂ, ਸੰਸਾਰਕ ਤੌਰ 'ਤੇ ਅੱਗੇ ਵੱਧਦੇ ਹਾਂ, ਦੁਨੀਆਂ 'ਚ ਜਿੰਨੇ ਵੀ ਧਨਵਾਨ ਨੇ, ਗਿਆਨਵਾਨ ਨੇ, ਜਾਂ ਹੋਰ ਜਿਨ੍ਹਾਂ ਨੇ ਕਿਸੇ ਵੀ ਪੱਖ ਤੋਂ ਵੱਡੀਆਂ ਵੱਡੇ ਕੰਮ ਕੀਤੇ ਨੇ, ਉਹ ਇਹ ਸਿਮਰਨ ਸ਼ਕਤੀ ਸਦਕਾ ਹੀ ਕੀਤੇ ਨੇ। ਲੇਕਿਨ ਇਹੀ ਸ਼ਕਤੀ ਜੇ ਅਸੀਂ ਕਰਤਾਰ ਵੱਲ ਵਰਤ ਲਈਏ, ਇਹਨੂੰ ਦੋ ਨਾਮ ਦਿੱਤੇ ਨੇ ਵਿਦਵਾਨਾਂ ਨੇ, ਸਿਆਣਿਆਂ ਨੇ, ਜਦੋਂ ਇਹ ਨਿਰੰਕਾਰ ਨਾਲ ਟੁੱਟ ਕੇ ਸੰਸਾਰ ਵਾਲੇ ਬੰਨੇ ਲੱਗਦੀ ਹੈ, ਮਾਇਆ ਵਾਲੇ ਬੰਨੇ ਲੱਗਦੀ ਹੈ, ਉਦੋਂ ਇਹਨੂੰ ਤ੍ਰਿਸ਼ਨਾ ਕਿਹਾ ਜਾਂਦਾ। ਜਦੋਂ ਇਹ ਪਰਮਾਤਮਾ ਵਾਲੇ ਬੰਨੇ ਲੱਗਦੀ, ਉਦੋਂ ਇਹਨੂੰ ਲਿਵ ਕਿਹਾ ਜਾਂਦਾ। ਲਿਵ ਧਾਤ ਦੋਏ ਰਾਹ ਹੈ। ਇਸ ਧਰਤੀ 'ਤੇ ਜਦੋਂ ਮਨੁੱਖ ਆਉਂਦਾ ਹੈ ਨਾ, ਉਦੋਂ ਉਹਦੀ ਲਿਵ ਲੱਗੀ ਹੁੰਦੀ ਹੈ, ਜਨਮ ਲੈਣ ਤੋਂ ਪਹਿਲਾਂ ਵੀ ਉਹਦੀ ਲਿਵ ਲੱਗੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਪਹਿਲੇ ਪੈਰੀ ਰਹਿਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ, ਗਰਬਾਸ ਉਰਦ ਮੁੱਖ ਅੰਤਰ ਤਪ ਕਰੇ, ਵਣਜਾਰਿਆ ਮਿੱਤਰਾ ਖਸਮ ਛੇਤੀ ਅਰਦਾਸ, ਖਸਮ ਛੇਤੀ ਅਰਦਾਸ ਵਿਖਾਣੇ ਉਰਦ ਧਿਆਨ ਲਿਵ ਲੱਗਾ। ਉਦੋਂ ਲਿਵ ਲੱਗੀ ਹੋਈ ਸੀ, ਸੁਰਤ ਜੁੜੀ ਹੋਈ ਸੀ। ਲੇਕਿਨ ਜਦੋਂ ਇਸ ਦੁਨੀਆਂ 'ਚ ਆਉਂਦਾ ਹੈ, ਲਿਵ ਛੁੜਕੀ, ਤ੍ਰਿਸ਼ਨਾ ਲੱਗੀ, ਮਾਇਆ ਅਮਰ ਵਰਤਾਇਆ। ਜਦੋਂ ਮਾਇਆ ਦਾ ਪ੍ਰਭਾਵ ਪੈਂਦਾ, ਮਾਇਆ ਦੀ ਚਮਕ ਦਮਕ ਦੇਖਦਾ, ਉਦੋਂ ਇਹਦੀ ਲਿਵ ਟੁੱਟ ਜਾਂਦੀ ਹੈ, ਫਿਰ ਤ੍ਰਿਸ਼ਨਾ ਦਾ ਇਹਦੇ 'ਤੇ ਜ਼ੋਰ ਪੈ ਜਾਂਦਾ, ਤ੍ਰਿਸ਼ਨਾ ਦੇ ਅਧੀਨ ਹੋ ਜਾਂਦਾ ਹੈ। ਲਿਵ ਨਾਲੋਂ ਟੁੱਟ ਕੇ ਇਹ ਧਨਵਾਨ ਤਾਂ ਬਣ ਜਾਂਦਾ, ਇਹ ਦੁਨਿਆਵੀ ਤੌਰ 'ਤੇ ਬਹੁਤ ਤਰੱਕੀ ਕਰ ਲੈਂਦਾ, ਬੜਾ ਦੁਨਿਆਵੀ ਪਦਾਰਥ ਇਕੱਤਰ ਕਰ ਲੈਂਦਾ, ਰਾਜ ਭਾਗ ਵੀ ਬਣਾ ਲੈਂਦਾ, ਪਰ ਰਹਿੰਦਾ ਜ਼ਿੰਦਗੀ 'ਚ ਨਿਮਾਣਾ ਹੀ ਹੈ, ਦੁਖੀ ਹੈ। ਗੁਰੂ ਕਾ ਬਚਨ ਕਿ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਜੋਂ ਕਿਆ ਕਰੇ ਵੇਚਾਰੀ ਆ। ਸੱਚੀ ਲਿਵ ਤੋਂ ਬਿਨਾਂ, ਪਰਮਾਤਮਾ ਦੀ ਲਗਨ ਤੋਂ ਬਿਨਾਂ ਇਹ ਸਰੀਰ ਨਿਮਾਣਾ ਹੈ, ਇਹ ਕੁਝ ਨਹੀਂ ਕਰ ਸਕਦਾ, ਇਹਦੀ ਕੋਈ ਪਾਇਆ ਨਹੀਂ ਰਹਿ ਜਾਂਦੀ। ਜਦੋਂ ਲਿਵ ਨਾਲੋਂ ਟੁੱਟਦਾ ਹੈ, ਤ੍ਰਿਸ਼ਨਾ ਦੇ ਅਧੀਨ ਹੁੰਦਾ, ਉਦੋਂ ਇਹਨੂੰ ਭਟਕਣਾ ਵਿਆਪਦੀ ਹੈ, ਇਹ ਦੁਖੀ ਹੁੰਦਾ ਹੈ। ਅਤੇ ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਲਿਵ ਦੀ ਬਹੁਤ ਵਡਿਆਈ ਕੀਤੀ ਹੈ। ਲਿਵ ਦਾ ਅਰਥ ਹੁੰਦਾ ਹੈ, ਜਿਹਨੂੰ ਆਪਾਂ ਲਗਨ ਕਹਿ ਸਕਦੇ, ਕਿਸੇ ਚੰਗੇ ਆਦਰਸ਼ ਦੀ ਲਗਨ। ਜੇ ਇਹ ਲਗਨ ਚੰਗੀ ਹੋਏਗੀ, ਉੱਚੀ ਹੋਏਗੀ, ਅਸੀਂ ਜ਼ਿੰਦਗੀ 'ਚ ਉੱਚੇ ਉੱਠਦੇ ਜਾਵਾਂਗੇ, ਮਹਾਨ ਬਣਦੇ ਜਾਵਾਂਗੇ। ਜੇ ਇਹ ਲਗਨ ਨੀਵੀਂ ਹੋਏਗੀ, ਕਿਉਂਕਿ ਕਈ ਲੋਕਾਂ ਨੂੰ ਨੀਵੀਂ ਲਗਨ ਵੀ ਲੱਗ ਜਾਂਦੀ ਹੈ, ਵਿਸ਼ੇ ਵਿਕਾਰ ਕਰਨੇ, ਨਸ਼ੇ ਕਰਨੇ, ਬੁਰਾਈਆਂ ਕਰਨੀਆਂ, ਚੁਗਲੀ ਨਿੰਦਾ ਕਰਨੀ, ਔਗਣ ਕਰਨੇ, ਜਿਨ੍ਹਾਂ ਨੂੰ ਨੀਵੇਂ ਪਾਸੇ ਦੀ ਇਹ ਲਗਨ ਲੱਗ ਜਾਂਦੀ ਹੈ, ਉਹ ਜ਼ਿੰਦਗੀ 'ਚ ਨੀਵੇਂ ਹੋ ਜਾਂਦੇ ਨੇ। ਜ਼ਿੰਦਗੀ 'ਚ ਜੇ ਅਸੀਂ ਉੱਚੇ ਉੱਠਣਾ, ਮਹਾਨ ਬਣਨਾ, ਤਰੱਕੀ ਕਰਨੀ ਹੈ, ਤਾਂ ਫਿਰ ਸਾਨੂੰ ਕੋਈ ਉੱਚਾ ਆਦਰਸ਼, ਉੱਚਾ ਕੋਈ ਗੋਲ ਮੰਨਣਾ ਪਏਗਾ। ਜਿੰਨਾ ਸਾਡਾ ਉੱਚਾ ਆਦਰਸ਼ ਹੋਏਗਾ, ਓਨਾ ਹੀ ਅਸੀਂ ਜ਼ਿੰਦਗੀ 'ਚ ਉੱਚੇ ਹੁੰਦੇ ਜਾਵਾਂਗੇ। ਮਨੁੱਖ ਜ਼ਿੰਦਗੀ 'ਚ ਸਭ ਕੁਝ ਬਣ ਸਕਦਾ, ਮਨੁੱਖ ਜ਼ਿੰਦਗੀ 'ਚ ਰੱਬ ਬਣ ਸਕਦਾ, ਰੱਬ ਬਣ ਲਈ ਆਇਆ। ਪਰ ਇਹਦੀ ਲਗਨ, ਇਹਦੀ ਲਿਵ ਰੱਬ ਵਾਲੇ ਬੰਨੇ ਲੈ ਤਾਂ ਹੈ ਨਾ, ਇਸ ਲਿਵ ਨੂੰ ਰੱਬ ਵਾਲੇ ਬੰਨੇ ਲੱਗਣ ਤੋਂ ਰੋਕਣ ਲਈ ਮਾਇਆ ਬੜੀ ਪ੍ਰਬਲ ਹੈ। ਮਾਇਆ ਮਨੁੱਖ ਨੂੰ ਰੱਬ ਵਾਲੇ ਬੰਨੇ ਲੱਗਣ ਨਹੀਂ ਦਿੰਦੀ। ਮਾਇਆ ਮਨੁੱਖ ਇੰਨੀ ਚਮਕ ਦਮਕ ਵਾਲੀ ਹੈ ਕਿ ਮਨੁੱਖ ਉਹਦੇ ਸਾਹਮਣੇ ਕਮਜ਼ੋਰ ਪੈ ਜਾਂਦਾ ਹੈ। ਵੈਸੇ ਵੀ ਜ਼ਿੰਦਗੀ ਦੇ ਅੰਦਰ ਜਿੰਨਾ ਤੁਸੀਂ ਉੱਚੇ ਉੱਠਣਾ ਹੈ, ਜਿੰਨਾ ਤੁਸੀਂ ਮਹਾਨ ਬਣਨਾ ਹੈ, ਜਿੰਨਾ ਤੁਸੀਂ ਕੁਝ ਵਧੀਆ ਕਰਨਾ, ਉਨਾ ਹੀ ਤੁਹਾਨੂੰ ਜ਼ਿਆਦਾ ਯਤਨ ਕਰਨਾ ਪਏਗਾ, ਮਿਹਨਤ ਕਰਨੀ ਪਏਗੀ। ਤੁਸੀਂ ਪਹਾੜ 'ਤੇ ਚੜ੍ਹਨਾ, ਅਤੇ ਪਹਾੜ 'ਤੇ ਚੜ੍ਹਨ ਲਈ ਕਿੰਨੀ ਮਿਹਨਤ ਕਰਨੀ ਪਏਗੀ। ਤੁਸੀਂ ਉੱਚਾ ਆਕਾਸ਼ 'ਚ ਉਡਾਰੀ ਭਰਨੀ ਹੈ, ਕਿੰਨੀ ਮਿਹਨਤ ਕਰਨੀ ਪਏਗੀ। ਪਹਾੜ ਤੋਂ ਹੇਠਾਂ ਨੂੰ ਆਉਣਾ, ਉਹਦੇ ਲਈ ਤਾਂ ਮਿਹਨਤ ਦੀ ਲੋੜ ਨਹੀਂ ਹੈ। ਬ੍ਰੇਕਾਂ ਢਿੱਲੀਆਂ ਛੱਡ ਦਿਉ, ਗੱਡੀ ਭੱਜੀ ਆਏਗੀ, ਆਪਣੇ ਆਪ ਰਿੜਦੀ ਆਏਗੀ। ਇਸ ਕਰਕੇ
जिन्ना तुसी जिंदगी च उच्चे उठना है, असी उच्चे उठन लई आए हाँ, उन्नी सानू लगन उच्ची रखनी पेगी, लिव सानू उच्ची रखनी पेगी। जदों साडी लिव परमात्मा बन गया, लगन परमात्मा नाल लग गई, फिर ये कोई माया साडे ते प्रभाव नहीं पा सकती। कमजोर बंदा होए समाज विच विचरदिआं जिहड़ा आर्थिक तौर ते जां शरीरक तौर ते कमजोर है, उन्हों पैर पैर ते अड़िके पैंदे ने, निक्के निक्के कमां च अड़िके पई चले जांदे ने। हुण जिहदे कोल आर्थिक तौर ते ताकत है, वैसे भी कोई ताकत है, उहदे लई कम औखा ही कोई नहीं है। वो तो देखो ना दफ्तरां जाके झट अपने कम कढ के तुरे हुंदे ने लोग, जिन्हां दी पहुंच है। जिन्हां दी पहुंच नहीं उन्हां नूं निक्के निक्के कम लई कई गेड़े मारने पैंदे ने, किन्ना खज्जल खुआर होना पैंदा, कई ठोकरां खाणियां पैंदियां ने, कितें जलील वी होना पैंदा। बिल्कुल इसे तरीके दे नाल जिन्नी उच्ची लगन होएगी साडी, जिन्नी साडी लिव सच्ची सुची होएगी, उन्ना साडी जिंदगी दे अड़के अपने आप ही खत्म हुंदे चले जाणगे। साडी जिंदगी च कोई रुकावट नहीं आएगी। सतगुरु जी ने गुरबाणी च इस लिव की चर्चा बेअंत थावां ते कीती है, जिथे सतगुरु जी कहिंदे जदों लिव नालों टुटदे उदों माया दे अधीन हुंदे आपां, माया उदों साडे ते भारू हो जांदी है, पर जिन्हां ते कृपा हो जाती गुरप्रसाद की, जिन्हां लिव लागी तिन्नी विचे माया पाया, गुरु की कृपा सदका जिन्हां दी लिव परमात्मा नाल लग गई उन्होंने तो माया च नहीं दे रब नूं लभ लिया। उन्होंने घर छड़िया नहीं, उन्होंने कारोबार नहीं छड़िया, उन्होंने परिवारक सुख नहीं त्यागे, परिवार च रहिंदे ही करतार च लिवलीन हो गए, जिन्हां ते गुरु की मेहर हुंदी है। रब नूं मिलन दे लई घर छड़ के जां कारोबार त्याग के जां घरों संसारक सुखां तों भज के असीं उन्हूं को लभ नहीं सकते, उहदे लई साडी लिव दी लोड़ है। इह लिव सानूं गुरु राहीं पता लगेगी। जिन्हां दी लिव लग जांदी है उह ते कमकार करदे वी मस्त ही रहिंदे ने, हर वेले मस्त रहिंदे ने। भगत जी ने एक बड़ा सोहणा बचन सानूं उदाहरणां दित्तियां जिन्हां दी लिव लगी है। मन राम नामा बेदी अले जैसे कनक कला चित मांडी अले, भाई मेरा मन वाहिगुरु जी दे प्यार च विनिया गया है, जुड़ गया है, लिव लग गई है। जिवें कनक कहिंदे ने सोने नूं, जिवें सोने दे विच जिहड़ा सुनियारा है ना उहदा चित ऐन जुड़िया हुंदा है, वह कम कर करदा है, लेकिन कम कर करदे वी उह गाहकां नाल गल्लां करी जांदा है। उदाहरण बड़िया प्यारियां भगत जी ने दित्तियां, आ नीले कागद काटीले गुड्डी आकाश मदे भरमी अले, पंच जना सिउ बात बतौरा चीस डोरी राखी अले। बच्चा पतंग ले आउंदा ना, जिन्हों गुड्डी भी कहने आ पतंग भी कहने आ, वह पतंग जदों चाढ़दा है ना बच्चा, पतंग आकाश च उड़दी है, डोर बच्चे दे हाथ विच है, बच्चा अपने साथियों नाल गल्लां बातां भी करी जांदा है, गुड्डी आकाश च है उन्हों थिर भी रखद, लेकिन उहदा ध्यान जिहड़ा है ना वह डोर दे विच है, वह पतंग नूं अनबैलेंस नहीं होण दिंदा, पतंग नूं ठीक चढ़ाई रखद, गल्लां भी करी जांदा, उहदी सुरत जिहड़ी डोर विच है। आनीले कुंभ भराईले उदख, कुंभ कहिंदे ने घड़े नूं, इवें जिवें बीबियां घड़े च पानी पाउंदियां ने, उदक पानी नूं कहिंदे ने, सिर ते घड़ा भी रख लैंदियां ने। पिंडां थावां ते आम हुंदा सी, हुण ते उह समें बदल गए, खूहां तों घड़ियां च पानी भर के लियाउणा, बाहर खेतां च दूर रोटी पानी लै के जाणा, सिर ते लस्सी दी एक भांडा भी होना, उहदे उपर रोटियां रखियां होणियां, छोटा जिहा बच्चा भी कई वारी चुकिया होना, जां कई वारी हत्थ च कोई होर चीज़ फड़ी होणी, उह सिर ते रख्या होया जिहड़ा घड़ा है जां कोई बर्तन है उहनूं हत्थ नहीं पाया हुंदा बीबियां ने, वह तुरियां जांदियां ने, गल्लां करी जांदियां, पर वह उपरला भार जिहड़ा वह डोलदा ही नहीं है, क्योंकि सुरत उहनां दी उहदे विच है। किन्ना अभ्यास है, किन्ना जिंदगी च बैलेंस है। हुण ते असीं कहिंदे ना जिहनूं तरक्की कर ली है, तरक्की कोई नहीं, असीं गुलामी वाले बन्ने बड़े वध गए। हुण ते असीं माड़ा जिहा हिसाब करना, कहिंदे लियाओ कैलकुलेटर, पुराने बजुर्ग बैठे बैठे भी ते नवीआं चारवीआं करके हिसाब किताब कर लैंदे सन, उदों किहड़े कैलकुलेटर हुंदे सन। हुण ते टैलीविजन ते वैदर चैनल वाले रौला पाउंदे, फिर भी उन्हां दी भविखबाणी सच नहीं हुंदी,
ਤੇ ਪੁਰਾਣੇ ਬਜ਼ੁਰਗ ਤੇ ਹਵਾ ਨੂੰ ਦੇਖ ਕੇ ਕਹਿੰਦੇ ਅੱਜ ਮੀਂਹ ਪਏਗਾ, ਅੱਜ ਨਹੀਂ ਪਏਗਾ, ਅੱਜ ਪੂਰਾ ਵਗ ਰਿਹਾ ਹੈ, ਅੱਜ ਪੱਛੋਂ ਵਗ ਰਹੀ ਹੈ, ਉਹਨਾਂ ਦੇ ਅੰਦਾਜ਼ੇ ਕਦੀ ਗਲਤੀ ਨਹੀਂ ਸਨ ਹੁੰਦੇ। ਇਹਦਾ ਮਤਲਬ ਕਿ ਮਨੁੱਖ ਪਹਿਲਾਂ ਸਿਆਣਾ ਸੀ। ਜ਼ਰੂਰੀ ਨਹੀਂ ਕਿ ਡਿਗਰੀਆਂ ਲੈ ਕੇ ਕਾਲਜਾਂ ਸਕੂਲਾਂ 'ਚ ਜਾ ਕੇ ਮਨੁੱਖ ਸਿਆਣਾ ਹੁੰਦਾ, ਜ਼ਰੂਰੀ ਨਹੀਂ। ਉਹ ਸਿਆਣਪ ਇੱਕ ਰੱਬੀ ਦਾਤ ਹੈ, ਉਹ ਅਨੁਭਵ ਇੱਕ ਅੰਦਰੋਂ ਪ੍ਰਗਟ ਹੁੰਦਾ ਮਨੁੱਖ ਦਿਓ। ਮੈਂ ਬੇਨਤੀ ਕਰ ਰਿਹਾ ਸਾਂ ਕਿ ਸਿਰ 'ਤੇ ਭਾਰ ਵੀ ਹੈ, ਬੱਚਾ ਵੀ ਹੈ, ਬੀਬੀਆਂ ਤੁਰੀਆਂ ਜਾਂਦੀਆਂ, ਗੱਲਾਂ ਵੀ ਕਰੀ ਜਾਂਦੀਆਂ, ਭਾਰ ਡਿੱਗਦਾ ਹੀ ਨਹੀਂ ਹੈ। ਇਹ ਲਿਵ ਉਹਦੀ ਉੱਧਰ, ਧਿਆਨ ਉਹਦਾ ਉੱਧਰ ਹੈ। ਇਸੇ ਤਰੀਕੇ ਨਾਲ ਹੋਰ ਉਦਾਹਰਣਾਂ ਦਿੱਤੀਆਂ ਭਗਤ ਜੀ ਨੇ। ਗਊ ਜਿਹੜੀ ਹੈ ਨਾ, ਦੇਖੋ ਕਿੰਨੀ ਦੂਰ ਚੁਗਣ ਚੱਲ ਜਾਂਦੀ ਸੀ। ਕਦੀ ਪਸ਼ੂ ਦੂਰ ਦੂਰ ਚਰਾਂਦਾਂ ਵਿੱਚ ਚਾਰਨ ਲਈ ਭੇਜੇ ਜਾਂਦੇ ਸਨ, ਵੱਛੇ ਬੱਚੇ ਉਹਨਾਂ ਦੇ ਘਰੇ ਰਹਿੰਦੇ ਸਨ, ਤਰਕਾਲਾਂ ਨੂੰ ਆਉਣਾ, ਲੇਕਿਨ ਸਾਰਾ ਦਿਨ ਗਊ ਦਾ ਧਿਆਨ ਆਪਣੇ ਬੱਚੇ 'ਚ ਹੀ ਹੈ, ਰਹਿੰਦੀ ਉਹ ਦੂਰ ਹੈ, ਇਹ ਉਹਦਾ ਧਿਆਨ ਲੱਗਾ ਹੋਇਆ। ਇੱਦਾਂ ਦਾ ਧਿਆਨ ਮਨੁੱਖ ਦਾ ਲੱਗ ਜਾਂਦਾ ਜਦੋਂ ਲਿਵ ਲੱਗ ਜਾਏ, ਅਤੇ ਲਿਵ ਲੱਗ ਜਾਏ ਤਾਂ ਮਨੁੱਖ ਦੁਨੀਆ ਤੋਂ ਵੱਖਰਾ ਨਹੀਂ ਹੁੰਦਾ। ਜਿਹੜੇ ਧਰਮ ਦੇ ਨਾਂ 'ਤੇ ਭੱਜ ਉੱਠੇ ਨੇ ਸੰਸਾਰ ਤੋਂ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਰੱਬ ਨਾਲ ਜੁੜਨਾ ਕਿਵੇਂ ਹੈ। ਉਹ ਧਰਮ ਦੀ ਅਸਲੀ ਵਿਆਖਿਆ ਨੂੰ ਸਮਝ ਨਹੀਂ ਸਕੇ। ਗੁਰੂ ਗ੍ਰੰਥ ਸਾਹਿਬ ਜੀ ਨੇ ਧਰਮ ਦੀ ਗੱਲ ਕਹੀ ਕਿ ਧਰਮ ਦੁਨੀਆ ਤੋਂ ਵੱਖਰੇ ਹੋਣ ਦਾ ਨਾਂ ਨਹੀਂ ਹੈ। ਇਹ ਤਾਂ ਉੱਠਣ ਦੀਆਂ, ਬੈਠਣ ਦੀਆਂ, ਖਿਲਣ ਦੀਆਂ, ਹੱਸਣ ਦੀਆਂ ਵਿੱਚ ਹੋਵੇ ਮੁਕਤ। ਇਹ ਤਾਂ ਖਾਂਦੇ ਪੀਂਦੇ, ਹੱਸਦਿਆਂ, ਖੇਡਦਿਆਂ ਮੁਕਤੀ ਪ੍ਰਾਪਤ ਕਰਨੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਦੇ ਮੁੱਖ ਵਾਕ ਰਾਹੀਂ ਲਿਵ ਦੀ ਗੱਲ ਕਰਕੇ, ਜਿਨ੍ਹਾਂ ਦੀ ਲਿਵ ਲੱਗ ਗਈ ਉਹ ਜ਼ਿੰਦਗੀ ਉਹਨਾਂ ਦੀ ਕਿਹੋ ਜਿਹੀ ਬਣ ਜਾਂਦੀ, ਜੀਉਣ ਦਾ ਪੱਧਰ ਕਿਹੋ ਜਿਹਾ ਬਣ ਜਾਂਦਾ, ਉਹ ਜ਼ਿੰਦਗੀ 'ਚ ਕਿੰਨੇ ਮਹਾਨ ਬਣ ਜਾਂਦੇ ਨੇ। ਆਓ ਆਪਾਂ ਗੁਰੂ ਕੇ ਇਹਨਾਂ ਪਵਿੱਤਰ ਬਚਨਾਂ ਦੀ ਵਿਚਾਰ ਸਾਂਝੀ ਕਰੀਏ, ਸਤਿਗੁਰੂ ਜੀ ਦੇ ਪਿਆਰ 'ਚ ਜੁੜੀਏ, ਮੁੱਖ ਤੋਂ ਸਾਰੇ ਹੀ ਉਚਾਰਨ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੰਗ ਮਹਿਲਾ ਪੰਜਵਾਂ, ਜਾਕੀ ਰਾਮ ਨਾਮ ਲਿਵ ਲਾਗੀ। ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਇਹ ਪਾਵਨ ਬਚਨ 1217 ਅੰਕ 'ਤੇ ਸੁਭਾਈਮਾਨ ਨੇ ਸਾਰੰਗ ਰਾਗ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜਿਸ ਮਨੁੱਖ ਦੀ ਵਾਹਿਗੁਰੂ ਜੀ ਦੇ ਨਾਮ ਨਾਲ ਲਿਵ ਲੱਗ ਗਈ, ਲਗਨ ਲੱਗ ਗਈ, ਧਿਆਨ ਜੁੜ ਗਿਆ ਜਿਹਦਾ, ਸੱਜਣ ਸੁਰਦਾ ਸੁਹੇਲਾ ਸਹਿਜੇ ਸੋ ਕਹੀਐ ਵੱਡ ਭਾਗੀ, ਉਹ ਮਨੁੱਖ ਸੱਜਣ ਬਣ ਜਾਂਦਾ। ਸੱਜਣ ਦਾ ਅਰਥ ਹੁੰਦੇ ਸ੍ਰੇਸ਼ਟ ਜਨ, ਇੱਕ ਹੁੰਦੇ ਦੁਰਜਨ, ਇੱਕ ਹੁੰਦੇ ਸੱਜਣ। ਦੁਰਜਨ ਦਾ ਅਰਥ ਹੈ ਮਾੜੇ ਲੋਕ, ਸੱਜਣ ਦਾ ਅਰਥ ਹੁੰਦੇ ਸ੍ਰੇਸ਼ਟ ਚੰਗੇ ਲੋਕ, ਜਿਹਨੂੰ ਆਪਾਂ ਭੱਦਰ ਪੁਰਸ਼ ਕਹਿੰਦੇ ਹਾਂ, ਉੱਤਮ ਪੁਰਖ ਕਹਿੰਦੇ ਹਾਂ। ਜਿਹਦੀ ਲਿਵ ਪਰਮਾਤਮਾ ਨਾਲ ਲੱਗ ਜਾਏ ਉਹ ਸੱਜਣ ਬਣ ਜਾਂਦੇ, ਸ੍ਰੇਸ਼ਟ ਬਣ ਜਾਂਦਾ। ਉਹਦੀ ਪਹਿਚਾਣ ਕੀ ਹੁੰਦੀ ਹੈ? ਉਹ ਬੜਾ ਪਰਉਪਕਾਰੀ ਹੁੰਦਾ, ਉਹ ਬੜਾ ਦਿਆਲੂ ਹੁੰਦਾ, ਉਹ ਬੜਾ ਗੁਣਵਾਨ ਹੁੰਦਾ, ਉਹ ਬੜਾ ਨਿਰਮਾਣ ਹੁੰਦਾ, ਉਹ ਸਾਰਿਆਂ ਦਾ ਭਲਾ ਚਾਹੁੰਦਾ ਹੈ, ਉਹ ਸਾਰਿਆਂ ਦੀ ਮਦਦ ਕਰਦਾ ਹੈ। ਅਸੀਂ ਕਹਿੰਦੇ ਤਾਂ ਬੰਦਾ ਹੀ ਬੜਾ ਸੱਜਣ ਹੈ, ਬੜਾ ਸਿਆਣਾ। ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ ਉਹ ਸੱਜਣ ਬਣ ਜਾਂਦਾ। ਜਿਸ ਬੰਨੇ ਵੀ ਸਾਡੀ ਲਿਵ ਲੱਗੇਗੀ, ਜਿਸ ਬੰਨੇ ਦੀ ਲਗਨ ਲੱਗੇਗੀ ਸਾਨੂੰ ਜ਼ਿੰਦਗੀ 'ਚ, ਉਹ ਸਾਡੇ ਅੰਦਰ ਇੱਕ ਕਰੈਕਟਰ ਪੈਦਾ ਕਰੇਗੀ, ਸਾਡੇ ਅੰਦਰ ਇੱਕ ਕਿਰਦਾਰ, ਇੱਕ ਨਵੇਂ ਮਨੁੱਖ ਦੀ ਸਿਰਜਣਾ ਕਰੇਗੀ। ਜੇ ਸਾਡੀ ਲਗਨ ਮਾਇਆ ਵਾਲੇ ਬੰਨੇ ਹੈ ਅਤੇ ਮਾਇਆ ਲਈ ਅਸੀਂ ਦੌੜ ਭੱਜ ਕਰਾਂਗੇ, ਮਾਇਆ ਆਈ ਜਾਏਗੀ, ਫਿਰ ਕੀ ਹੋਏਗਾ? ਹੰਕਾਰ ਆ ਜਾਏਗਾ, ਕ੍ਰੋਧ ਆ ਜਾਏਗਾ, ਵਿਸ਼ੇ ਵਿਕਾਰ ਆ ਜਾਣਗੇ, ਬਹੁਤੀ ਮਾਇਆ ਆ ਜਾਏ ਨਾ, ਮਿਹਨਤ ਤੋਂ ਬਿਨਾਂ ਬਹੁਤੀ ਮਾਇਆ, ਉੱਥੇ ਵਿਸ਼ੇ ਵਿਕਾਰ ਹੀ ਆਉਂਦੇ ਨੇ, ਨਸ਼ੇ ਆਉਂਦੇ ਨੇ, ਇਹਦੋਂ ਵੱਧ ਕੁਝ ਨਹੀਂ ਆਉਂਦਾ। ਉੱਥੇ ਹੰਕਾਰ ਆਉਂਦਾ, ਉੱਥੇ ਈਰਖਾ ਆਉਂਦੀ ਹੈ। ਜਿਹਦੀ ਲਿਵ ਮਾਇਆ ਨਾਲ ਲੱਗੀ ਹੈ ਉਹਦੀ ਘਾੜਤ ਮਾਇਆ ਵਰਗੀ ਘੜੀ ਜਾਂਦੀ ਹੈ, ਚੰਚਲ ਹੋ ਜਾਂਦਾ ਉਹ ਵੀ। ਉਹ ਵੀ ਅੰਦਰੋਂ ਕਿਸੇ ਦਾ ਕੋਈ ਖਿਆਲ ਨਹੀਂ ਰੱਖਦਾ, ਜਿਵੇਂ ਮਾਇਆ ਦਾ ਕਿਸੇ ਨਾਲ ਕੋਈ ਮੋਹ ਨਹੀਂ ਹੈ, ਉਹਦਾ ਵੀ ਕਿਸੇ ਨਾਲ ਕੋਈ ਮੋਹ ਨਹੀਂ ਹੁੰਦਾ। ਜਿਸ ਤਰ੍ਹਾਂ ਦੀ ਲਗਨ ਹੈ ਉਦਾਂ ਦਾ ਮਨੁੱਖ ਦਾ ਜੀਵਨ ਬਣ ਜਾਂਦਾ ਹੈ। ਜਿਹਦੀ ਲਿਵ ਲੱਗ ਗਈ ਪਰਮਾਤਮਾ ਦੇ ਨਾਲ, ਸਤਿਗੁਰੂ ਜੀ ਕਹਿੰਦੇ ਉਹ ਸੱਜਣ ਬਣ ਜਾਂਦਾ, ਸ੍ਰੇਸ਼ਟ ਜਨ, ਉੱਤਮ ਪੁਰਖ ਬਣ ਜਾਂਦਾ। ਸੱਜਣ ਸੁਰਦਾ, ਸੁਰਦਾ ਦਾ ਅਰਥ ਹੁੰਦਾ ਹੈ ਕਿ ਉਹਦਾ ਹਿਰਦਾ ਬੜਾ ਵਧੀਆ ਬਣ ਜਾਂਦਾ, ਪਵਿੱਤਰ, ਅੰਦਰੋਂ ਬੜਾ ਨਿਰਮਲ ਬਣ ਜਾਂਦਾ। ਜਿਹਦੀ ਲਿਵ ਲੱਗ ਗਈ ਉਹ ਸ੍ਰੇਸ਼ਟ ਦਿਲ ਵਾਲਾ ਬਣ ਜਾਂਦਾ, ਉਹਦਾ ਦਿਲ ਬੜਾ ਪਿਆਰਾ ਹੁੰਦਾ, ਅੰਦਰੋਂ ਬੜਾ ਕੋਮਲ, ਉਹਦੇ ਅੰਦਰ ਮਨੁੱਖਤਾ ਦੇ ਲਈ ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ, ਉਮਾਹਾ ਦਾ ਅਰਥ ਹੁੰਦਾ ਉਹਦੇ ਅੰਦਰ ਇੱਕ ਚਾਉ ਹੁੰਦਾ ਪਰ ਉਪਕਾਰ ਕਰਨ ਦੇ ਲਈ, ਉਹਦਾ ਹਿਰਦਾ ਬੜਾ ਸੋਹਣਾ ਬਣ ਜਾਂਦਾ। ਹਿਰਦਾ ਸਾਰਿਆਂ ਕੋਲ ਹੈ, ਪਰ ਸਾਰਿਆਂ ਦਾ ਹਿਰਦਾ ਸੋਹਣਾ ਨਹੀਂ ਹੈ।
ਸਾਡੇ ਹਿਰਦੇ ਦੇ ਅੰਦਰ ਦੁਨੀਆ ਦਾ ਪ੍ਰਭਾਵ ਪੈਣ ਕੇ ਮਿੱਟੀ ਖੱਟਾ ਪੈਣ ਕਰਕੇ ਸਾਡਾ ਹਿਰਦਾ ਵਧੀਆ ਨਹੀਂ ਰਿਹਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ ਉਹਦਾ ਹਿਰਦਾ ਬੜਾ ਵਧੀਆ ਬਣ ਜਾਂਦਾ, ਸੁਹੇਲਾ ਉਹ ਬੰਦਾ ਜ਼ਿੰਦਗੀ 'ਚ ਬੜਾ ਸੁਖੀ ਹੋ ਜਾਂਦਾ, ਸੁਹੇਲਾ ਸੁਖੀ। ਉਹ ਜਿੱਥੇ ਜਾਂਦਾ ਉੱਥੇ ਸੁਖੀ ਰਹਿੰਦਾ। ਉਹ ਇਹ ਨਹੀਂ ਹੈ ਕਿ ਮੇਰੇ ਕੋਲ ਆਹ ਪਦਵੀ 'ਤੇ ਬੜਾ ਸੁਖੀ ਹਾਂ, ਇੰਨੇ ਪੈਸੇ ਨੇ ਤਾਂ ਸੁਖੀ ਹਾਂ, ਇੰਨੇ ਮੇਰੇ ਰਿਸ਼ਤੇਦਾਰ ਨੇ ਤਾਂ ਸੁਖੀ ਹਾਂ, ਜਾਂ ਮੈਂ ਇਸ ਥਾਂ 'ਤੇ ਇਸ ਘਰ 'ਚ ਰਹਾਂ ਤਾਂ ਸੁਖੀ ਹਾਂ। ਨਹੀਂ, ਸੁੱਖ ਦਾ ਸੰਬੰਧ ਬਾਹਰਲੀਆਂ ਵਸਤੂਆਂ ਨਾਲ ਨਹੀਂ ਹੈ, ਸੁੱਖ ਦਾ ਸੰਬੰਧ ਤੁਹਾਡੇ ਅੰਦਰ ਦੇ ਜਿਉਣ ਦੇ ਸੋਚਣ ਦੇ ਪੱਧਰ ਨਾਲ ਹੈ। ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ ਉਹ ਤਾਂ ਅੰਦਰੋਂ ਬੜਾ ਸੁਹੇਲਾ ਹੋ ਜਾਂਦਾ, ਸੁਖੀ ਆਨੰਦ 'ਚ ਰਹਿੰਦਾ। ਉਹ ਜਿੱਥੇ ਜਾਂਦਾ, ਜੇ ਜਾਈਏ ਤਾਂ ਸੁਹੇਲੇ, ਉਹ ਜਿੱਥੇ ਰਹੇ ਉੱਥੇ ਆਨੰਦ 'ਚ ਰਹਿੰਦਾ। ਇਹ ਜਿਹੜੀ ਗੱਲ ਸਤਿਗੁਰੂ ਜੀ ਨੇ ਕਿ ਨਾਨਕ ਭਗਤਾਂ ਸਦਾ ਵਿਗਾਸ, ਰੱਬ ਦੇ ਪਿਆਰਿਆਂ ਨੂੰ ਸਦਾ ਵਿਗਾਸ ਰਹਿੰਦਾ। ਰੱਬ ਦੇ ਪਿਆਰਿਆਂ ਦੀ ਚਰਚਾ ਕਰਦਿਆਂ ਗਰੀਬ ਨਿਵਾਸ ਸਤਿਗੁਰੂ ਜੀ ਨੇ ਕਿਹਾ ਕਿ ਉਹ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤ ਆ ਪਾਤਸ਼ਾਹ, ਸਦਾ ਆਨੰਦ 'ਚ ਰਹਿੰਦੇ ਨੇ ਰੱਬ ਦੇ ਪਿਆਰੇ। ਇਹ ਦੁੱਖ ਪਰੇਸ਼ਾਨੀਆਂ ਸਾਡੀ ਜ਼ਿੰਦਗੀ 'ਚ ਨੇ, ਰੱਬ ਦੇ ਪਿਆਰੇ ਸਦਾ ਹੀ ਸੁਹੇਲੇ ਰਹਿੰਦੇ ਨੇ। ਦੇਖੋ ਨਾ, ਅਸੀਂ ਇਤਿਹਾਸ ਪੜ੍ਹਦੇ ਆਪਣੇ ਮਹਾਨ ਸ਼ਹੀਦਾਂ ਦਾ, ਕਤਲਗਾਹ 'ਚ ਬੈਠ ਕੇ ਵੀ ਕੋਈ ਰੱਬ ਦੇ ਗੁਣ ਗਾਏ, ਸਿਰ 'ਤੇ ਆਰਾ ਚੱਲ ਰਿਹਾ ਕੋਈ ਰੱਬ ਦਾ ਸ਼ੁਕਰਾਨਾ ਕਰੇ, ਉਹਦੀ ਕੀਰਤੀ ਕਰੇ, ਖੋਪੜੀ ਲੱਥ ਜਾਏ ਅਤੇ ਉਹਦੇ ਰੰਗ ਵਿੱਚ ਮਸਤ ਹੋ ਜਾਏ, ਉਹ ਤਾਂ ਉੱਥੇ ਬੈਠਾ ਬੜਾ ਸੁਖੀ ਹੈ। ਸਾਨੂੰ ਲੱਗਦਾ ਹੈ ਕਿ ਇਹ ਬੜਾ ਦੁੱਖਦਾਈ ਮਾਰਗ ਹੈ, ਲੇਕਿਨ ਜਿਹਦੀ ਲਗਨ ਲੱਗ ਗਈ ਉਹ ਸੁਹੇਲਾ, ਜਿੱਥੇ ਜਾਂਦਾ ਉੱਥੇ ਹੀ ਸੁਹੇਲਾ। ਉੱਥੇ ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸਵਾਮੀ, ਸਗਲ ਖਟਾਂ ਕਾ ਅੰਤਰ ਜਾਮੀ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਪਾਇਆ ਬਾਹਰ ਸੁਖ ਪਾਇਆ, ਕਉ ਨਾਨਕ ਗੁਰ ਮੰਤਰ ਦ੍ਰਿੜਾਇਆ। ਸਤਿਗੁਰੂ ਜੀ ਕਹਿੰਦੇ ਸੋਏ ਅਚਿੰਤਾ ਜਾਗ ਅਚਿੰਤਾ, ਉਹ ਸੁੱਤਾ ਵੀ ਬੇਫਿਕਰ ਹੁੰਦਾ, ਜਾਗਦਿਆਂ ਵੀ ਉਹਨੂੰ ਕੋਈ ਚਿੰਤਾ ਨਹੀਂ ਹੁੰਦੀ। ਉਹ ਤੇ ਉੱਠਦਾ ਵੀ ਸੁਖੀ ਤੇ ਸੌਂਦਾ ਵੀ ਸੁਖੀ, ਉਹ ਬੈਠਾ ਵੀ ਸੁਖੀ ਤੁਰਦਾ ਫਿਰਦਾ ਵੀ ਸੁਖੀ, ਜਿੱਥੇ ਵੀ ਚੱਲਿਆ ਜਾਏ ਉੱਥੇ ਸੁਖੀ। ਸਤਿਗੁਰੂ ਜੀ ਕਹਿੰਦੇ ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ, ਸੁਜਨ ਸੁਰਿਦਾ ਸੁਹੇਲਾ ਸਹਿਜੇ, ਉਹ ਸਦਾ ਸੁਹੇਲਾ ਰਹਿੰਦਾ, ਸੁਖੀ ਰਹਿੰਦਾ। ਸਹਿਜੇ ਦਾ ਅਰਥ ਹੈ ਆਤਮਕ ਆਨੰਦ 'ਚ ਰਹਿੰਦਾ, ਆਤਮਕ ਅਡੋਲਤਾ ਟਿਕਿਆ ਰਹਿੰਦਾ। ਸੋ ਕਹੀਐ ਵੱਡ ਭਾਗੀ, ਉਹ ਮਨੁੱਖ ਵੱਡੇ ਭਾਗਾਂ ਵਾਲਾ ਹੁੰਦਾ। ਦੇਖੋ ਨਾ, ਇਦੋਂ ਵੱਡੇ ਭਾਗ ਕੀ ਨੇ, ਜਿਹੜੇ ਬੰਦੇ ਦੀ ਜ਼ਿੰਦਗੀ ਅੰਦਰ ਸਦਾ ਹੀ ਖੁਸ਼ੀਆਂ ਹੋਣ। ਅਸੀਂ ਖੁਸ਼ੀਆਂ ਦੇ ਲਈ ਕਿੰਨੇ ਯਤਨ ਕਰਦੇ ਹਾਂ, ਦੁਨਿਆਵੀ ਤੌਰ 'ਤੇ ਮਿਹਨਤ ਕਰਨਾ ਸਾਡਾ ਅਧਿਕਾਰ ਹੈ, ਦੌੜ ਭੱਜ ਕਰਨਾ ਸਾਡਾ ਅਧਿਕਾਰ ਹੈ, ਕਰਨਾ ਚਾਹੀਦਾ ਹਰ ਮਨੁੱਖ ਨੂੰ। ਲੇਕਿਨ ਅਸੀਂ ਖੁਸ਼ੀਆਂ ਦੇ ਲਈ ਕਿੰਨੇ ਯਤਨ ਕਰਦੇ ਹਾਂ, ਖੁਸ਼ੀਆਂ ਦੇ ਲਈ ਅਸੀਂ ਜਿੱਥੇ ਮਿਹਨਤ ਕਰਦੇ ਹਾਂ, ਫਿਰ ਸੋਚਦੇ ਚਲੋ ਮਿਹਨਤ ਨਾਲ ਖੁਸ਼ੀ ਨਹੀਂ ਮਿਲੀ, ਬੇਈਮਾਨੀ ਨਾਲ ਮਿਲ ਜਾਏ, ਹੇਰਾ ਫੇਰੀ ਨਾਲ ਮਿਲ ਜਾਏ, ਕਿਸੇ ਨਾਲ ਧੱਕਾ ਕਰਕੇ ਮਿਲ ਜਾਏ, ਕਿਤੇ ਕਬਰਾਂ ਤੋਂ ਮਿਲ ਜਾਏ, ਕਿਤੇ ਮੱਠਾਂ ਤੋਂ ਮਿਲ ਜਾਏ, ਕਿਤੇ ਬੰਦਿਆਂ ਕੋਲ ਮਿਲ ਜਾਏ, ਕਿਤੇ ਲੀਡਰਾਂ ਕੋਲੋਂ ਮਿਲ ਜਾਏ, ਕਿਤੇ ਰਾਜਗੱਦੀ 'ਚੋਂ ਮਿਲ ਜਾਏ, ਖੁਸ਼ੀ ਲਈ ਸਭ ਕੁਝ ਕਰਦੇ ਹਾਂ। ਪਰ ਜਿਹੜੇ ਰੱਬ ਦੇ ਪਿਆਰੇ ਨੇ ਉਹ ਕਿੰਨੇ ਵਡਭਾਗੀ ਨੇ, ਉਹ ਹਰ ਵੇਲੇ ਖੁਸ਼ ਰਹਿੰਦੇ ਨੇ, ਹਰ ਵੇਲੇ ਆਨੰਦ 'ਚ ਰਹਿੰਦੇ ਨੇ। ਇਹ ਅਵਸਥਾ ਮੰਨਣ ਲਈ ਮਨੁੱਖ ਆਇਆ ਸੀ ਕਿ ਆਨੰਦ 'ਚ ਰਹੇ, ਪਰ ਆਨੰਦ 'ਚ ਹੈ ਨਹੀਂ ਹਰ ਪ੍ਰਾਣੀ। ਜਿੱਧਰ ਆਪਾਂ ਨਜ਼ਰ ਮਾਰਦੇ ਹਾਂ ਆਨੰਦ 'ਚ ਕੋਈ ਭਾਗਾਂ ਵਾਲਾ ਵਿਰਲਾ ਹੈ। ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਵੱਡੇ ਭਾਗਾਂ ਵਾਲਾ ਹੈ ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ, ਉਹ ਅੰਦਰੋਂ ਬੜਾ ਸ੍ਰੇਸ਼ਟ ਹੋ ਜਾਂਦਾ, ਉਹ ਅੰਦਰੋਂ ਬੜਾ ਦਿਆਲੂ ਅਤੇ ਸੋਹਣਾ ਹੋ ਜਾਂਦਾ ਹੈ, ਉਹ ਹਰ ਥਾਂ 'ਤੇ ਸੁਖੀ ਰਹਿੰਦਾ ਹੈ, ਹਰ ਵੇਲੇ ਉਹ ਸਹਿਜ ਵਿੱਚ ਆਤਮਿਕ ਅਡੋਲਤਾ 'ਚ ਰਹਿੰਦਾ ਹੈ। ਉਹ ਵੱਡੇ ਭਾਗਾਂ ਵਾਲਾ ਹੁੰਦਾ ਹੈ ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ। ਸਤਿਗੁਰੂ ਜੀ ਨੇ ਉਸ ਪ੍ਰਾਣੀ ਨੂੰ ਜਿਹੜਾ ਪਰਮਾਤਮਾ ਦੇ ਸਿਮਰਨ ਜੁੜਿਆ ਉਹਨੂੰ ਧਨਵਾਨ ਕਿਹਾ। ਸੋ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਉਹੀ ਧਨਵਾਨ ਹੈ, ਉਹੀ ਕੁਲਵਾਨ ਹੈ, ਉਹੀ ਪਤ ਵਾਲਾ ਹੈ, ਉਹੀ ਜ਼ਿੰਦਗੀ ਅੰਦਰ ਆਨੰਦ ਵਾਲਾ ਹੈ ਜਿਹਦੇ ਹਿਰਦੇ ਅੰਦਰ ਪਰਮਾਤਮਾ ਦੀ ਲਿਵ ਲੱਗ ਗਈ। ਅਤੇ ਸਾਹਿਬ ਜੀ ਨੇ ਬਚਨ ਕੇ ਰਹਿਤ ਬਿਕਾਰ ਅਲਪ ਮਾਇਆ ਤੇ ਅਹੰਗ ਬੁੱਧ ਬਿਖ ਤਿਆਗੀ, ਇਹ ਉਹਦੀ ਗੱਲ ਹੈ ਜਿਹਦੀ ਲਿਵ ਲੱਗੀ ਹੋਈ ਹੈ। ਉਸ ਮਨੁੱਖ ਦੀ ਜ਼ਿੰਦਗੀ 'ਚ ਕੋਈ ਵਿਕਾਰ ਉਹਦੇ 'ਤੇ ਭਾਰੂ ਹੀ ਨਹੀਂ ਹੋ ਸਕਦਾ ਜਿਹਦੀ ਲਿਵ ਪਰਮਾਤਮਾ ਨਾਲ ਲੱਗ ਗਈ ਹੈ।
विकार पांच जज्बे परमात्मा ने साडे अंदर रखे ने, जिन्हों असी काम क्रोध लोभ मोह हंकार कहने, ये पांच जज्बे हर मनुख च ने, इन्हां करके साडी जिंदगी है, इन्हां तों बिना जिंदगी है नहीं है। जदों ये जज्बे बेकाबू हुंदे ने उदों ये विकार बन जांदे ने, उदों ये विषय बन जांदे ने। विषय दा अर्थ जहर, जहर ये जहर बन जांदे ने। देखो ना, कोई भी चीज़ जिहड़ी है वह जदों लोड़ तो ज़्यादा हुंदी है वह जहर बन जांदी है। सौना जरूरी है जिंदगी च, पर जदों लोड़ तो ज़्यादा सौंगे वह ज़्यादा सौना ही साडे लई जहर बन जांदा है। खाना जरूरी है जिंदगी च, दुध पीने हाँ घ्यो खाने, दुध लोड़ तो ज़्यादा पीना शुरू कर दियो उही जहर बन जांदा है। घ्यो लोड़ तो ज़्यादा तुसी खाई जाओ पी जाओ उही जहर बन जांदा है। इसे तरीके नाल ये जिहड़े पंज जज्बे ने ये काबू च रहण ते ये साडे सेवादार ने सुखदाई ने साडे लई, लेकिन जदों ये बेकाबू हो जाण उदों ये साडे लई विषय बन जांदे ने, जहर बन जांदे ने। इन्हां नूं मारन दी गल नहीं सी, इन्हां नूं ते काबू करन दी गल सी। जिहड़ा बंदा परमात्मा दे प्यार च लिव जोड़ लैंदा है वह इन्हां दी पकड़ च नहीं आउंदा, भाव वह विकार उहदे ते असर नहीं पा सकदे, सगों उहदे सेवादार बन जांदे ने। गुरु ग्रंथ साहिब जी दा कमरत बचन है कि सगल सिष्ट के पंच सिखदार, राम भगत के पानी हार, लूट ले साकत पथ खोवे, साध जना पग मल मल धोवे। आ जिहड़े पंज सिकदार विकारां नूं की है, सगल सृष्ट के पंच सिकदार, पंज जिहड़े चौधरी ने बने फिरदे, जिन्हां ने सारी दुनिया नूं दबलिया होया, अपने अगे लगाया होया, सारी दुनिया नूं लुटदे ने, खुआर करदे ने, इह रब दे प्यारियां दा पाणी भरदे ने, उन्हां दे इह चरण मल मल के धोंदे ने, उन्हां नूं ये नमस्कारां करदे ने, उन्हां दे सेवादार बन जांदे ने। माया दी गल है ना, असीं कहिंदे माया ने बड़ा खराब कीता है, माया बड़ी जलील करदी है। गुरबाणी कहिंदी माया दासी भगतां की, इह माया तां दासी बन जांदी, इह है ही दास सन मनुख की कमजोरी करके। कई वारी मनुख नूं पदवी वड्डी मिल जाए, मनुख दे कोल धन दौलत बहुत हो जाए, पर अंदरों वह कमजोर होए ना कमजोर, तो नौकर चाकरी उहनूं गुलाम बना लैंदे ने, अपना नौकर चाकरी उहदे ते भारू हो जांदे ने। जदों अजोग लोकी नजायज तरीकों के नाल वड्डियां पदवियां ते चले जाते ने, फिर उन्हां ते अफसरशाही भारू हो जाती है, वह फिर उन्हां दे गुलाम बन के रहिंदे ने। इसे तरीके दे नाल जदों मनुख मनुख ना रहे, अंदरों कमजोर हो जाए, उहदी लगन माड़े पासे लग जाए, उहदी सोच नीवी हो जाए, अंदरों कमजोर हो जाए, तो उदों माया भी इहदे ते भारू हो जाती है, उदों फिर विकार भी इहदे ते भारू हो जाते हैं, ये उन्हां दा गुलाम बन के रह जांदा है। पर जिन्हां दी लिव परमात्मा नाल लागी, रहत विकार अल्प माया ते अहंग बुद्ध बिख ते आगी। वाहिगुरु जी कहिंदे ने कि रहत विकार वह मनुख विर विकारां वल्लों रह जांदा है, भाव उच्चा उड़ जांदा है। अल्प माया ते, अल्प दा अर्थ है इत्थे निर्लेप, अलेप तो बनिया अलिप, अल्प मैना निर्लेप, वह माया तो निर्लेप रहिंदा है, रहिंदा माया विच ही है। जिमें कमल पानी च रहिंदा है, पानी च रहिंदिया पानी तो वखरा रहिंदा है, जिमें मुरगा भी पानी च रहिंदी है, पानी च रहिंदिया उहदे खंभ भिजदे नहीं है, मनुख माया च रहिंदा है, माया च रहिंदा नूं माया दी ममता नहीं व्यापदी। माया कमाउंदा है, माया खर्चदा भी है वरतदा भी है, माया च रहिंदिया माया उहनूं बेईमान बनण लई नहीं मजबूर कर सकदी, वह अपनी किरत करदा है। माया च रहिंदा जे माया नहीं आई ते वह कोई डिप्रैशन च नहीं चलिया जांदा कि कारोबार ही ठप हो गया की करिए किदां चलेगा, वह चिंता नहीं करदा, वह कहिंदा उहदे दित्ती सी उहदे हुक्म चली गई है, इह ते उहदी दात है। साडी अवस्था की, जब कुछ आवे तब गर्व करत है, माया गई तब रोमन लगत है। जदों किते साडे कोल आ जाए दुनियावी सुख, आ जाए धन दौलत आ जाए, उदों असीं हंकारी हो जाने। देखदे हां आपां बंदे कोल कुछ नहीं तो बड़ा निर्माण है, पर जे पदवी आ गई, चार पैसे आ गए, उहदा बोलचाल ही बदल जांदा, उह फिर लोकां नाल गल करनी बंद करदा, जां उहदा तरीका ही बदल जांदा। इह साडी हालत है, लेकिन जिहड़े रब दे प्यारे ने वह अल्प माया ते, माया तो निर्लेप रहिंदे ने, रहिंदे माया विच ने, पर माया उन्हां नूं गुमराह नहीं कर सकदी। माया दी खातर वह अपना ईमान नहीं त्यागदे, दुनिया दी खातर अपने दीन नालों टुटदे नहीं है,
ਅਸੀਂ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ, ਸਾਥ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਪਰ ਉਹ ਮਾਇਆ ਚ ਰਹਿੰਦੇ ਹੋਏ ਮਾਇਆ ਤੋਂ ਨਿਰਲੇਪ ਰਹਿੰਦੇ ਨੇ, ਰਹਿਤ ਬੇਕਾਰ ਅਲਪ ਮਾਇਆ ਤੇ ਅਹਿੰਗ ਬੁੱਧ ਬਿਖ ਤਿਆਗੇ। ਜਿਨ੍ਹਾਂ ਦੀ ਲਿਵ ਲੱਗ ਗਈ ਉਹ ਮਾਇਆ ਤੋਂ ਨਿਰਲੇਪ ਰਹਿੰਦੇ ਨੇ, ਜਿਨ੍ਹਾਂ ਦੀ ਲਿਵ ਲੱਗ ਗਈ ਉਹ ਵਿਕਾਰਾਂ ਤੋਂ ਉੱਚੇ ਉੱਠੇ ਰਹਿੰਦੇ ਨੇ, ਜਿਨ੍ਹਾਂ ਦੀ ਲਿਵ ਲੱਗ ਗਈ ਉਹਨਾਂ ਨੇ ਆਪਣੇ ਅੰਦਰ ਅਹੰਕਾਰ ਅਹਿੰਗ ਬੁੱਧ ਅਰਥ ਅਹੰਕਾਰ ਵਾਲੀ ਬੁੱਧੀ ਤਿਆਗ ਦਿੱਤੀ। ਇਹ ਜ਼ਹਿਰ ਹੈ ਜਿਹੜੀ ਉਸ ਨੂੰ ਤਿਆਗ ਦਿੱਤਾ, ਇਹਦੇ ਤੋਂ ਉੱਚੇ ਉੱਠ ਗਏ। ਉਹਨਾਂ ਦੀ ਜ਼ਿੰਦਗੀ ਅੰਦਰ ਤਾਂ ਦਰਸ ਪਿਆਸ ਆਸ ਇੱਕ ਹੈ ਕੀ ਟੇਕ ਹੀ ਹੈ ਪ੍ਰਿਯ ਪਾਗੇ। ਉਹਨਾਂ ਦੀ ਜ਼ਿੰਦਗੀ 'ਚ ਇੱਕੋ ਹੀ ਇੱਕ ਲਗਨ ਹੁੰਦੀ ਹੈ, ਦਰਸ ਪਿਆਸ, ਪਰਮਾਤਮਾ ਦੇ ਦਰਸ਼ਨਾਂ ਦੀ ਉਹਨਾਂ ਨੂੰ ਪਿਆਸ ਹੁੰਦੀ ਹੈ ਕਿ ਪਰਮਾਤਮਾ ਦੇ ਦੀਦਾਰ ਕਰਨੇ ਨੇ ਜ਼ਿੰਦਗੀ ਦੇ ਅੰਦਰ। ਅਤੇ ਉਹਨਾਂ ਨੂੰ ਜ਼ਿੰਦਗੀ ਅੰਦਰ ਆਸ ਵੀ ਇੱਕ ਪਰਮਾਤਮਾ ਦੀ ਹੁੰਦੀ ਹੈ। ਅਸੀਂ ਦੁਨਿਆਵੀ ਆਸਾਂ ਜੋੜੀਆਂ ਹੋਈਆਂ ਨੇ ਕਿਉਂਕਿ ਬੰਦਾ ਹੀ ਸਾਡੇ ਕੰਮ ਆ ਜਾਏਗਾ। ਸਾਡੇ ਦੁੱਖਾਂ ਦਾ ਕਾਰਨ ਕੋਈ ਨਹੀਂ ਹੈ, ਦੁੱਖਾਂ ਦਾ ਕਾਰਨ ਸਾਡੀਆਂ ਇਹ ਆਸਾਵਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਨੇ। ਅਸੀਂ ਸਾਨੂੰ ਆਸ ਸੀ ਕਿ ਸਾਡੇ ਰਿਸ਼ਤੇਦਾਰ ਔਖੇ ਵੇਲੇ ਮਦਦ ਕਰਨਗੇ, ਉਹ ਸਮਾਂ ਆਇਆ ਅਤੇ ਰਿਸ਼ਤੇਦਾਰ ਮੂੰਹ ਮੋੜ ਗਏ। ਅਸੀਂ ਬੜੇ ਦੁਖੀ ਹੋਏ ਕਿ ਕਿੱਦਾਂ ਦੇ ਰਿਸ਼ਤੇਦਾਰ ਨੇ ਸਾਡੇ। ਰਿਸ਼ਤੇਦਾਰ ਤੇ ਆਪਣੇ ਸੁਭਾਅ ਅਨੁਸਾਰ ਵਰਤੇ ਨੇ, ਅਤੇ ਦੁਨੀਆਂ ਦਾ ਇੱਕ ਸੁਭਾਅ ਹੈ ਕਿ ਦੁਨੀਆਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਦੇਖਦਿਆਂ ਹੀ ਭਾਜਨ ਕਦੇ ਨਾ ਪਾਏ ਗੰਢ, ਜਿੱਥਰ ਪੈਨ ਲਖਾਣੇ ਤਿੱਤਰ ਰੱਖਣ ਗੰਢ, ਜੇ ਦਿਨ ਕਿਸੇ ਨਾ ਹੋਵੇ ਤੇ ਦਿਨ ਬੋਲਣ ਗੰਢ। ਇਹ ਤੇ ਦੁਨੀਆਂ ਦਾ ਸੁਭਾਅ ਹੈ ਕਿ ਜਿੰਨੇ ਦਿਨ ਤੁਹਾਡੇ ਕੋਲ ਧਨ ਦੌਲਤ ਹੈ, ਰੁਤਬਾ ਹੈ, ਸ਼ੋਹਰਤ ਹੈ, ਉਹਨਾਂ ਚਿਰ ਤੁਹਾਡੀਆਂ ਰਿਸ਼ਤੇਦਾਰੀਆਂ ਨੇ। ਜਦੋਂ ਇਹ ਸਭ ਕੁਝ ਨਾ ਰਿਹਾ ਉਦੋਂ ਕੋਈ ਰਿਸ਼ਤੇਦਾਰੀ ਨਹੀਂ ਹੈ, ਉਦੋਂ ਕੋਈ ਤੁਹਾਡੇ ਸੰਗ ਸਾਥ ਨਹੀਂ ਚੱਲੇਗਾ। ਅਤੇ ਮੇਰੀ ਜ਼ਿੰਦਗੀ 'ਚ ਦੁੱਖ ਕੀ ਹੈ, ਇਹ ਮੇਰਾ ਭਰਾ ਸੀ ਔਖੇ ਵੇਲੇ ਨਹੀਂ ਕੰਮ ਆਇਆ, ਇਹ ਮੇਰੇ ਰਿਸ਼ਤੇਦਾਰ ਮੇਰਾ ਸਾਥ ਹੀ ਛੱਡ ਗਏ। ਮੈਨੂੰ ਦੁੱਖ ਕੀ ਹੈ ਕਿ ਇੰਨਾ ਕੁਝ ਮੈਂ ਬਣਾਇਆ ਸੀ ਇਕਦਮ ਹੀ ਮੇਰਾ ਸਾਥ ਛੱਡ ਗਿਆ। ਜਿਹੜੇ ਰੱਬ ਦੇ ਪਿਆਰੇ ਨੇ ਉਹ ਰਹਿੰਦੇ ਦੁਨੀਆਂ 'ਚ ਨੇ, ਲੇਕਿਨ ਆਸ ਇੱਕ ਪਰਮਾਤਮਾ ਦੀ ਰੱਖਦੇ ਨੇ, ਉਹ ਦੁਨੀਆਂ ਦੀ ਆਸ ਨਹੀਂ ਰੱਖਦੇ, ਉਹ ਪਰਮਾਤਮਾ ਦੇ ਭਰੋਸੇ 'ਤੇ ਵਿਚਰਦੇ ਨੇ। ਸਤਿਗੁਰੂ ਜੀ ਦੀ ਬਾਣੀ ਵੀ ਸਾਨੂੰ ਕਹਿੰਦੀ ਹੈ ਬੰਦਿਆ, ਆਸ ਰੱਖਣੀ ਅਤੇ ਕੇਵਲ ਇੱਕ ਪਰਮਾਤਮਾ ਦੀ ਰੱਖ। ਮਾਨੁਹ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਹੋ ਇੱਕ ਹੈ ਭਗਵਾਨ, ਜਿਸ ਕਹਿ ਦੀਆ ਰਹੇ ਅਗਾਏ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ, ਮਾਰੈ ਰੱਖ ਹੈ ਏਕੋ ਆ, ਮਾਨੁੱਖ ਹੈ ਕੁਛ ਨਹੀਂ ਆ। ਮਨੁੱਖ ਦੇ ਹੱਥ ਵਿੱਚ ਕੁਝ ਨਹੀਂ, ਅਸੀਂ ਆਸ ਕਿਸੇ ਦੀ ਕੀ ਰੱਖਣੀ, ਉਹ ਤੇ ਪਹਿਲਾਂ ਹੀ ਸਾਡੀ ਆਸ ਲਾਈ ਬੈਠੇ ਨੇ। ਜਿਨ੍ਹਾਂ ਦੀ ਅਸੀਂ ਆਸ ਨਹੀਂ ਲਾਈ ਕਿ ਔਖੇ ਵੇਲੇ ਕੰਮ ਆਉਣਗੇ ਜਾਂ ਅਸੀਂ ਕਿਤੇ ਆਪਣੀ ਲੋੜ ਪੂਰੀ ਕਰ ਲਵਾਂਗੇ, ਉਹਨਾਂ ਕੋਲ ਜਾਓ ਤੇ ਉਹ ਪਹਿਲਾਂ ਕਹਿੰਦੇ ਅਸੀਂ ਤੇ ਤੇਰੇ ਵੱਲ ਹੀ ਆਉਣ ਵਾਲੇ ਸੀ, ਸਾਨੂੰ ਤੇ ਤੇਰੀ ਆਸ ਸੀ ਕਿ ਕੰਮ ਆਏਗਾ, ਤੂੰ ਪਹਿਲਾਂ ਹੀ ਇੱਦਾਂ। ਜਿਨ੍ਹਾਂ ਦੀਆਂ ਆਸਾਂ ਅਸੀਂ ਲਗਾਈ ਬੈਠੇ ਉਹ ਹੋਰ ਕਿਸੇ ਦੀਆਂ ਆਸਾਂ ਲਗਾਈ ਬੈਠੇ ਨੇ। ਇਸ ਕਰਕੇ ਗੁਰਬਾਣੀ ਕਹਿੰਦੀ ਆਸ ਰੱਖਣੀ ਹੈ ਕੇਵਲ ਇੱਕ ਪਰਮਾਤਮਾ 'ਤੇ ਰੱਖੋ। ਪਰਮਾਤਮਾ ਦੀ ਆਸ ਰੱਖਣ ਵਾਲਾ ਕਦੀ ਨਿਰਾਸ਼ ਨਹੀਂ ਹੁੰਦਾ, ਦੁਨਿਆਵੀ ਆਸਾਂ ਰੱਖਣ ਵਾਲਾ ਨਿੱਤ ਨਿਰਾਸ਼ ਹੀ ਰਹਿੰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਦਰਸ ਪਿਆਸ ਆਸ ਇੱਕ ਹੈ ਕਿ। ਰੱਬ ਦੇ ਪਿਆਰੇ ਕਹਿੰਦੇ ਨੇ ਇਹ ਵਾਹਿਗੁਰੂ ਜੀ, ਮੈਂ ਜ਼ਿੰਦਗੀ 'ਚ ਕੇਵਲ ਤਾਂ ਕੇਵਲ ਅਵਰ ਓਟ ਮੈਂ ਸਗਲੀ ਤਿਆਗੀ, ਇੱਕ ਤੇਰੀ ਆਸ ਰਹਾਈ ਹੈ, ਤੁਹਾਡੀ ਆਸ 'ਤੇ ਮੈਂ ਜੀਉ ਰਿਹਾ, ਹੋਰ ਓਟ ਆਸਰੇ ਤਿਆਗ ਦਿੱਤੇ ਨੇ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪ੍ਰਾਣ ਕੁਰਾਨ ਅਨੇਕ ਕਹਿ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਕਹੇ ਬਹੁ ਭੇਦ ਕਹਿ ਹਮ ਏਕ ਨਾ ਜਾਣਿਓ, ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਂ ਹੀ ਬਖਾਨਿਓ। ਜਿਨ੍ਹਾਂ ਨੇ ਪਰਮਾਤਮਾ ਦੀ ਆਸ ਲੈ ਲਈ ਨਾ, ਉਹ ਹੋਰ ਕਿਸੇ ਨੂੰ ਆਖੇ ਹੇਠ ਨਹੀਂ ਲਿਆਉਂਦੇ। ਦੇਖੋ ਜ਼ਿੰਦਗੀ 'ਚ ਉਤਰਾ ਚੜ੍ਹਾ ਹਰ ਮਨੁੱਖ ਦੀ ਜ਼ਿੰਦਗੀ 'ਚ ਆਉਣੇ ਹੀ ਆਉਣੇ ਨੇ, ਇਹ ਜ਼ਿੰਦਗੀ ਦੇ ਰੰਗ ਨੇ। ਜ਼ਿੰਦਗੀ ਇੱਕ ਸਰਕਲ ਹੈ, ਜ਼ਿੰਦਗੀ ਇੱਕ ਸਰਕਲ ਹੈ, ਜਿਵੇਂ ਰੁੱਤਾਂ ਬਦਲਦੀਆਂ ਨੇ ਗਰਮੀ ਵੀ ਆਉਣੀ ਆਉਣੀ ਹੈ। ਸਾਡੇ ਹੱਥ ਜੋੜ ਕੇ ਅਰਦਾਸ ਕੀਤੀਆਂ ਗਰਮੀ ਕੋ ਭੱਜ ਨਹੀਂ ਜਾਣੀ, ਜਿੰਨੀਆਂ ਮਰਜ਼ੀ ਅਸੀਂ ਅਰਦਾਸਾਂ ਕਰ ਲਈਏ ਗਰਮੀ ਆਉਣੀ ਆਉਣੀ ਹੈ, ਆਉਣੀ ਜ਼ਰੂਰੀ ਹੈ। ਠੰਡ ਵੀ ਆਉਣੀ ਹੈ, ਵਰਖਾ ਵੀ ਆਉਣੀ ਹੈ। ਇਹ ਨਹੀਂ ਮੈਂ ਅਰਦਾਸ ਕੀਤੀ ਅਤੇ ਵਰਖਾ ਬੰਦ ਹੋ ਗਈ, ਮੈਂ ਅਰਦਾਸ ਕਰਕੇ ਵਰਖਾ ਆ ਗਈ, ਇਹ ਗੁਰਮਤਿ ਦੇ ਮਾਰਗ ਨਹੀਂ ਹੈ। ਜੀ ਫਲਾਣੇ ਨੇ ਅਰਦਾਸ ਕੀਤੀ ਮੀਂਹ ਆ ਗਿਆ, ਫਲਾਣੇ ਨੇ ਅਰਦਾਸ ਕੀਤੀ ਮੀਂਹ ਬੰਦ ਹੋ ਗਿਆ। ਗੁਰਮਤਿ ਰੱਬ ਦੀ ਰਜ਼ਾ 'ਚ ਦਖਲ ਦੇਣ ਦੀ ਕਿਤੇ ਆਗਿਆ ਨਹੀਂ ਦਿੰਦੀ, ਅਤੇ ਰੱਬ ਦੀ ਰਜ਼ਾ ਨੂੰ ਕੋਈ ਰੋਕ ਨਹੀਂ ਸਕਦਾ। ਇਹ ਸਿਰਫ ਸਾਨੂੰ ਭਰਮਾਉਣ ਵਾਲੀਆਂ ਗੱਲਾਂ ਨੇ ਕਿ ਅਰਦਾਸ ਨਾਲ ਆਹ ਕੰਮ ਹੋਏਗਾ। ਅਰਦਾਸ ਜ਼ਰੂਰੀ ਹੈ, ਅਰਦਾਸ ਕਰਨੀ ਹੈ,
ਅਰਦਾਸ ਤੇ ਅਸੀਂ ਕਰਨੀ ਸੀ ਕਿ ਵਾਹਿਗੁਰੂ ਜੀ ਸਾਨੂੰ ਇੰਨੇ ਮਹਾਨ ਬਣਾ ਦਿਓ ਆਪਣੇ ਚਰਨਾਂ ਨਾਲ ਜੋੜ ਕੇ ਕਿ ਅਸੀਂ ਜ਼ਿੰਦਗੀ ਦੇ ਹਰ ਰੰਗ ਨੂੰ ਖੇੜੇ ਮੱਥੇ ਪ੍ਰਵਾਨ ਕਰ ਲਈਏ। ਅਰਦਾਸ ਜ਼ਰੂਰੀ ਹੈ, ਅਰਦਾਸ ਬੜੀ ਮਹਾਨ ਹੈ, ਪਰ ਅਰਦਾਸ ਇਸ ਲਈ ਨਹੀਂ ਹੈ ਕਿ ਅਸੀਂ ਅਰਦਾਸ ਦੇ ਰੱਬ ਦੇ ਕੰਮਾਂ 'ਚ ਦਖਲ ਦੇਣਾ ਸ਼ੁਰੂ ਕਰ ਦਈਏ ਕਿ ਰੱਬ ਜੀ ਮੌਤ ਨਾ ਆਏ, ਰੱਬ ਜੀ ਮੀਂਹ ਨਾ ਪਏ, ਰੱਬ ਜੀ ਗਰਮੀ ਨਾ ਪਏ। ਮੈਨੂੰ ਗਰਮੀ ਲੱਗਦੀ ਹੈ, ਹੋਰ ਕਈਆਂ ਨੂੰ ਗਰਮੀ ਦੀ ਲੋੜ ਹੈ, ਮੇਰੇ ਬਦਲੇ ਹੋਰ ਥੋੜ੍ਹੋ ਮਾਰਨੇ ਰੱਬ ਨੇ ਕੋਈ, ਮੇਰੇ ਬਦਲੇ ਬਾਕੀ ਦੁਨੀਆਂ ਦਾ ਸਿਸਟਮ ਥੋੜ੍ਹੋ ਖਰਾਬ ਕਰਨਾ ਰੱਬ ਨੇ ਕੋਈ ਮੇਰੀ ਅਰਦਾਸ ਬਦਲੀ। ਉਹ ਕੁਦਰਤ ਦੇ ਨਿਯਮ ਨੂੰ ਕੁਦਰਤ ਬਦਲ ਨਹੀਂ ਸਕਦੀ, ਜਿੰਨੀਆਂ ਮਰਜ਼ੀ ਅਸੀਂ ਅਰਦਾਸਾਂ ਕਰੀਏ ਉਵੇਂ ਚੱਲਣਾ। ਅਰਦਾਸ ਕਰਨੀ ਹੈ ਕਾਹਦੇ ਲਈ ਕਿ ਵਾਹਿਗੁਰੂ ਜੀ ਸਾਨੂੰ ਆਪਣੇ ਚਰਨਾਂ ਦਾ ਪਿਆਰ ਦਿਓ, ਸਾਨੂੰ ਜ਼ਿੰਦਗੀ 'ਚ ਇਹੋ ਜਿਹਾ ਜੀਵਨ ਦਿਓ ਕਿ ਅਸੀਂ ਜ਼ਿੰਦਗੀ 'ਚ ਆਨੰਦ ਪ੍ਰਸੰਨ ਰਹਿ ਸਕੀਏ। ਮੈਂ ਅਰਦਾਸ ਕਰਾਂਗਾ ਨਾ ਕਿ ਵਾਹਿਗੁਰੂ ਜੀ ਆ ਮੇਰਾ ਦੁੱਖ ਦੂਰ ਕਰ ਦਿਓ, ਮੰਨ ਲਓ ਹੋ ਜਾਏਗਾ ਦੂਰ, ਦੁੱਖ ਤਾਂ ਫਿਰ ਹੋਰ ਬੜੇ ਨੇ ਅੱਗੇ ਜ਼ਿੰਦਗੀ 'ਚ, ਇੱਕ ਦੁੱਖ ਤੋਂ ਭੱਜੋਗੇ ਹੋਰ ਦੁੱਖ ਬੜੇ ਖੜੇ ਨੇ ਜ਼ਿੰਦਗੀ ਦੇ ਅੰਦਰ। ਜਦੋਂ ਤੁਸੀਂ ਦੁੱਖ ਮੰਨਣਾ ਸ਼ੁਰੂ ਕਰ ਦਿਓਗੇ ਤੁਸੀਂ ਤਾਂ ਦੁੱਖਾਂ ਦੇ ਸਮੁੰਦਰ 'ਚ ਘਿਰ ਜਾਓਗੇ। ਇੱਕ ਬੜੀ ਸੋਹਣੀ ਆਮ ਤੁਸੀਂ ਉਦਾਹਰਣ ਦੇਖ ਲਓ, ਅਸੀਂ ਸਵੇਰੇ ਸਵੇਰੇ ਨਿਕਲੀਏ ਜਾਂ ਕਿਤੇ ਆਮ ਇਕੱਲੇ ਨਿਕਲੀਏ ਨਾ, ਕੁੱਤੇ ਮਗਰ ਪੈ ਜਾਂਦੇ ਨੇ, ਅੱਜ ਕੱਲ੍ਹ ਆਮ ਹੀ ਕੁੱਤੇ ਤੁਰੇ ਫਿਰਦੇ ਨੇ। ਤੁਸੀਂ ਜਿੰਨਾ ਭੱਜੋਗੇ ਕੁੱਤੇ ਉਨੇ ਮਗਰ ਹੋਣਗੇ, ਜਿੰਨਾ ਭੱਜੋਗੇ ਉਨੇ ਹੋਣਗੇ। ਜੇ ਰੁਕ ਜਾਓ ਤਾਂ ਕੁੱਤੇ ਪਿੱਛੇ ਹਟ ਜਾਣਗੇ, ਜੇ ਰੁਕ ਜਾਓਗੇ ਕੁਛ ਰੁਕ ਜਾਣਗੇ, ਕੁੱਤੇ ਬਾਂਦਰ ਕੁੱਤੇ ਰੁਕ ਜਾਣਗੇ, ਜੇ ਭੱਜੋਗੇ ਉਹ ਮਗਰ ਪੈਣਗੇ, ਤੁਹਾਨੂੰ ਨੁਕਸਾਨ ਕਰਨਗੇ। ਦੁੱਖਾਂ ਦਾ ਵੀ ਹਾਲ ਇਹੀ ਹੈ, ਜਿੰਨਾ ਦੁੱਖਾਂ ਤੋਂ ਭੱਜੋਗੇ ਉਨੇ ਮਗਰ ਆਉਣੇ ਨੇ, ਰੁਕ ਜਾਓਗੇ ਤਾਂ ਇਹ ਭੱਜਣੇ ਸ਼ੁਰੂ ਹੋ ਜਾਣੇ ਨੇ। ਰੁਕਾਂਗੇ ਤਾਂ ਜੇ ਸਾਨੂੰ ਕੋਈ ਆਸਰਾ ਮਿਲੇਗਾ। ਦੇਖੋ ਨਾ, ਤੁਰੇ ਜਾਂਦੇ ਹਾਂ ਕਿਤੇ ਕੋਈ ਵੱਟਾ ਹੱਥ ਆ ਜਾਏ, ਕੋਈ ਸਾਡੇ ਡੰਡਾ ਕਾਬੂ ਆ ਜਾਏ, ਕੋਈ ਬੰਦਾ ਮਿਲ ਜਾਏ, ਅਸੀਂ ਰੁਕ ਜਾਂਦੇ ਹਾਂ। ਜੇ ਅਸੀਂ ਕੋਈ ਆਸਰਾ ਬਣਾਵਾਂਗੇ ਰੁਕਾਂਗੇ ਤੇ ਤਾਂ ਹੀ ਨਾ, ਜਾਂ ਅੰਦਰੋਂ ਸਾਡੇ ਧੀਰਜ ਪੈਦਾ ਹੋਏਗਾ ਤਾਂ ਹੀ ਰੁਕਾਂਗੇ ਨਾ। ਜਿੰਨਾ ਦੁੱਖਾਂ ਤੋਂ ਡਰਦੇ ਭੱਜਾਂਗੇ ਦੁੱਖ ਉਨੇ ਬਹੁਤੇ ਸਾਡੇ ਮਗਰ ਆਉਣਗੇ। ਜਿੰਨਾ ਰੱਬ ਦਾ ਆਸਰਾ ਲੈ ਕੇ ਖੜੇ ਹੋ ਜਾਵਾਂਗੇ, ਪਰਮਾਤਮਾ ਜੀ ਤੁਹਾਡਾ ਆਸਰਾ, ਦੁੱਖ ਨੇੜੇ ਹੀ ਨਹੀਂ ਆਉਣਗੇ। ਦੁੱਖਾਂ ਤੋਂ ਬਚਣ ਲਈ ਅਰਦਾਸ ਕਰਨ ਦੀ ਕੀ ਲੋੜ ਹੈ? ਅਰਦਾਸ ਤੇ ਕਿ ਵਾਹਿਗੁਰੂ ਜੀ ਤੁਸੀਂ ਸਾਡਾ ਆਸਰਾ ਬਣ ਜਾਓ। ਦੁੱਖ ਤੇ ਉਦੋਂ ਹੀ ਨੇ, ਦੁੱਖ ਤਦੇ ਜਾਂ ਵਿਸਰ ਜਾਵੇ। ਜੇ ਅਸੀਂ ਪਰਮਾਤਮਾ ਦੀ ਯਾਦ ਮੰਗ ਲਈ ਤੇ ਦੁੱਖ ਤਾਂ ਨੇੜੇ ਹੀ ਨਹੀਂ ਆਉਣਾ। ਫਿਰ ਅਰਦਾਸ ਦੀ ਲੋੜ ਨਹੀਂ ਕਿ ਦੁੱਖਾਂ ਤੋਂ ਬਚਾਓ। ਫਿਰ ਤੇ ਇੱਕੋ ਆਪਾਂ ਅਰਦਾਸ ਕਰਾਂਗੇ, ਵਾਹਿਗੁਰੂ ਜੀ ਜੇ ਦੁੱਖ ਦੇ ਤਾਂ ਤੁਝੇ ਅਰਾਧੀ, ਸੁੱਖ ਵੀ ਤੁਝੈ ਧਿਆਈ। ਅਰਦਾਸ ਕਰਨੀ ਹੈ। ਇੱਕ ਵੀਰ ਜੀ ਇੱਕਦਮ ਨਾਰਾਜ਼ ਹੀ ਹੋ ਗਏ ਇੱਥੇ ਮੇਰੇ ਨਾਲ, ਇਹੀ ਮੈਂ ਗੱਲ ਕਹਿ ਰਿਹਾ ਸਾਂ ਕਿ ਸਾਡੇ ਅਰਦਾਸ ਕੀਤਿਆਂ ਕੋ ਮੌਤ ਟਲ ਨਹੀਂ ਜਾਣੀ, ਸਾਡੇ ਅਰਦਾਸ ਕੀਤਿਆਂ ਕੋ ਦੁੱਖ ਭੱਜ ਨਹੀਂ ਜਾਣੇ। ਉਹ ਕਹਿੰਦੇ ਤੁਸੀਂ ਕਹਿੰਦੇ ਅਰਦਾਸ ਨਾ, ਬਣਦਾ ਹੀ ਕੁਝ ਨਹੀਂ। ਉਹ ਨਾਰਾਜ਼ ਹੋ ਗਏ ਇੱਥੇ ਬੈਠਾ ਬੈਠਾ ਹੀ, ਗੱਲ ਪੂਰੀ ਸਮਝਦੇ ਨਹੀਂ ਅਸੀਂ। ਇੱਕ ਗੱਲ ਜਿਹੜੀ ਸਾਨੂੰ ਸਮਝ ਆਈ ਉਹਦੇ ਤੇ ਅੜ ਜਾਂਦੇ। ਗੱਲ ਗੁਰਬਾਣੀ ਦਾ ਸਿਧਾਂਤ ਸਮਝਣ ਦੀ ਲੋੜ ਹੈ। ਮੌਤ ਟਲਣੀ ਨਹੀਂ, ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਓ। ਦੁੱਖ ਜਿਨ੍ਹਾਂ ਨੂੰ ਅਸੀਂ ਸਮਝ ਬੈਠੇ ਹਾਂ, ਇਹਨਾਂ ਤੋਂ ਬਚਣ ਦਾ ਤਰੀਕਾ ਅਰਦਾਸ ਕਰੀਏ, ਪਰਮਾਤਮਾ ਕਰੋ ਕਿ ਸਾਨੂੰ ਬਲ ਮਿਲੇ, ਇਹ ਦੁੱਖ ਦੁੱਖ ਹੀ ਨਾ ਰਹਿਣ ਜ਼ਿੰਦਗੀ ਅੰਦਰ। ਪਰ ਜੇ ਕਹੋ ਜੀ ਪਰਮਾਤਮਾ ਮੈਂ ਹੁਣ ਦੁੱਖਾਂ ਤੋਂ ਡਰਦਾ, ਮੈਨੂੰ ਬਚਾ ਲਓ, ਦੁੱਖ ਤਾਂ ਡਰਾਉਣਗੇ ਸਾਨੂੰ ਜ਼ਿੰਦਗੀ 'ਚ। ਜਦੋਂ ਅਸੀਂ ਕਮਜ਼ੋਰ ਹਾਂ, ਤੁਰੇ ਜਾਂਦੇ ਹਾਂ ਨਾ, ਇਕੱਲੇ ਹੋਈ ਆਪਾਂ ਕਿਤੇ ਇਕੱਲੇ ਰਾਤ ਨੂੰ, ਉਹ ਪੈਰ ਨਾਲ ਪੱਤਾ ਪੈਰਾਂ ਹੇਠਾ ਕੇ ਖੜ ਕੇ ਤੇ ਤਾਂ ਵੀ ਡਰ ਜਾਂਦੇ ਅਸੀਂ, ਅੰਦਰੋਂ ਕਮਜ਼ੋਰ ਹਾਂ ਨਾ, ਉਹ ਪੱਤਿਆਂ ਦੇ ਕੜਾਕ ਨਾਲ ਹੀ ਡਰ ਜਾਂਦੇ ਆਪਾਂ ਕਈ ਵਾਰ, ਅੰਦਰ ਕਮਜ਼ੋਰੀ ਹੈ ਸਾਡੀ। ਦੁੱਖ ਸਾਡੀ ਕਮਜ਼ੋਰੀ 'ਚੋਂ ਪੈਦਾ ਹੁੰਦੇ ਨੇ, ਬਾਹਰ ਕੋਈ ਦੁੱਖ ਨਹੀਂ ਹੈ, ਕੋਈ ਹਾਲਾਤ ਦੁੱਖਦਾਈ ਨਹੀਂ, ਸਾਡੀ ਕਮਜ਼ੋਰੀ 'ਚੋਂ ਦੁੱਖ ਪੈਦਾ ਹੁੰਦੇ ਨੇ। ਇਸ ਕਰਕੇ ਅਸੀਂ ਜਦੋਂ ਪਰਮਾਤਮਾ ਨਾਲ ਲਿਵ ਲਗਾ ਲੈਂਦੇ ਹਾਂ, ਸਤਿਗੁਰੂ ਜੀ ਕਹਿੰਦੇ ਉਦੋਂ ਸਭ ਵਿਕਾਰ ਭੱਜ ਜਾਂਦੇ ਨੇ, ਉਦੋਂ ਸਭ ਦੁੱਖ ਭੱਜ ਜਾਂਦੇ ਨੇ। ਗੁਰਬਾਣੀ ਦਾ ਬਚਨ ਹੈ, ਜੈ ਹਰ ਸਿਮਰਨ ਪਿਆ ਤੈ ਉਪਾਦ ਗਤ ਕੀਨੀ। ਗਤ ਦਾ ਅਰਥ ਹੈ ਭੱਜ ਗਏ, ਉੱਥੋਂ ਦੌੜ ਗਏ, ਜਿੱਥੇ ਵਾਹਿਗੁਰੂ ਜੀ ਦਾ ਸਿਮਰਨ ਆ ਗਿਆ ਦੁੱਖ ਤੇ ਉੱਥੋਂ ਭੱਜ ਗਏ। ਦੁੱਖਾਂ ਦੀ ਤੇ ਗੱਲ ਮਾਮੂਲੀ ਜੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਪਵਿੱਤਰ ਬਚਨ ਹੈ, ਸੁਣ ਕੇ ਜਮ ਕੇ ਦੂਤ ਨਾਏ ਤੇਰਾ ਛੱਡ ਜਾਏ। ਪਰਮਾਤਮਾ ਦੇ ਨਾਮ ਨੂੰ ਸੁਣ ਕੇ ਤੇ ਜਮਦੂਤ ਡਰਦੇ ਭੱਜ ਜਾਂਦੇ ਨੇ, ਦੁੱਖ ਤਾਂ ਚੀਜ਼ ਕੀ ਹੈ? ਜਿਸ ਦੁੱਖ ਤੋਂ ਬਚਣ ਲਈ ਅਸੀਂ ਅਰਦਾਸਾਂ ਕਰਦੇ ਹਾਂ, ਗੁਰਬਾਣੀ ਕਹਿੰਦੀ ਉਹ ਪਰਮਾਤਮਾ ਦੇ ਨਾਮ ਨਾਲ ਜੁੜ ਜਾਓ, ਦੁੱਖ ਤੇ ਉਦਾਂ ਹੀ ਭੱਜ ਜਾਣੇ ਨੇ, ਉਹਦੇ ਲਈ ਤੇ ਅਰਦਾਸਾਂ ਕਰਨ ਦੀ ਲੋੜ ਹੀ ਨਹੀਂ ਹੈ। ਅਰਦਾਸ ਕਰਨੀ ਹੈ, ਅਰਦਾਸ ਸਾਡੀ ਜ਼ਿੰਦਗੀ ਦਾ ਆਸਰਾ ਹੈ। ਅਰਦਾਸ ਤੋਂ ਬਿਨਾਂ ਅਸੀਂ ਉੱਚੇ ਉੱਠ ਨਹੀਂ ਸਕਦੇ, ਅਰਦਾਸ ਸਾਡੀ ਜ਼ਿੰਦਗੀ ਦੀ ਪੂੰਜੀ ਹੈ। ਪਰ ਅਰਦਾਸ ਕਰਨੀ ਕਿ ਵਾਹਿਗੁਰੂ ਜੀਓ ਮੇਰੀ ਲਿਵ ਤੁਹਾਡੇ ਨਾਲ ਲੱਗ ਜਾਏ, ਮੈਂ ਤੁਹਾਡੇ ਪਿਆਰ ਜੁੜ ਜਾਵਾਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੀ ਵਾਹਿਗੁਰੂ ਜੀ ਦੇ ਨਾਲ ਲਿਵ ਲੱਗ ਗਈ ਉਹ ਵਿਕਾਰਾਂ ਤੋਂ ਉੱਚੇ ਉੱਠ ਗਏ, ਉਹ ਮਾਇਆ ਤੋਂ ਨਿਰਲੇਪ ਹੋ ਗਏ, ਅਹਿੰ ਬੁੱਧ ਬਿਖ ਤਿਆਗੀ, ਅਤੇ ਉਹਨਾਂ ਦੇ ਅੰਦਰ ਜਿਹੜੀ ਹੰਕਾਰ ਵਾਲੀ ਬਿਰਤੀ ਸੀ ਨਾ ਉਹ ਖਤਮ ਹੋ ਗਈ। ਅਤੇ ਉਹ ਕੀ ਕਰਦੇ? ਦਰਸ ਪਿਆਸ ਆਸ ਇਹ ਕਹਿ ਕੀ ਟੇਕ ਹੀ ਇਹ ਪ੍ਰੇ ਪਾਗੀ।
ਉਹਨਾਂ ਦੇ ਮਨ ਚ ਹਮੇਸ਼ਾ ਇੱਕੋ ਹੀ ਪਿਆਸ ਹੁੰਦੀ ਪਰਮਾਤਮਾ ਦੇ ਦਰਸ਼ਨਾਂ ਦੀ। ਪਰਮਾਤਮਾ ਤੋਂ ਬਿਨਾਂ, ਵਾਹਿਗੁਰੂ ਜੀ ਤੋਂ ਬਿਨਾਂ ਹੋਰ ਉਹਨਾਂ ਦੀ ਜ਼ਿੰਦਗੀ ਦਾ ਕੋਈ ਗੋਲ ਨਹੀਂ ਹੁੰਦਾ, ਨਿਸ਼ਾਨਾ ਨਹੀਂ ਹੁੰਦਾ। ਉਹ ਕੇਵਲ ਪਰਮਾਤਮਾ ਦੇ ਦਰਸ਼ਨਾਂ ਦੀ ਯਾਚਨਾ ਕਰਦੇ ਨੇ, ਕੇਵਲ ਪਰਮਾਤਮਾ ਦੀ। ਉਹਨਾਂ ਨੂੰ ਪਤਾ ਕਿ ਪਰਮਾਤਮਾ ਮਿਲ ਗਿਆ ਤੇ ਸਭ ਕੁਝ ਆ ਜਾਣਾ। ਉਹਨਾਂ ਨੂੰ ਪਤਾ ਪਰਮਾਤਮਾ ਦੇ ਦੀਦਾਰ ਹੋ ਗਏ ਤੇ ਜ਼ਿੰਦਗੀ ਚ ਆਨੰਦ ਨਾਲ ਜ਼ਿੰਦਗੀ ਭਰ ਜਾਏਗੀ, ਜ਼ਿੰਦਗੀ ਦੇ ਅੰਦਰ ਕੋਈ ਦੁੱਖ ਨਹੀਂ ਰਹੇਗਾ। ਉਹਨਾਂ ਨੂੰ ਪਤਾ ਕਿ ਪਰਮਾਤਮਾ ਦੇ ਪਿਆਰ ਜੁੜਿਆ ਸਾਨੂੰ ਕੀ ਕੁਝ ਮਿਲਣਾ। ਇਸ ਕਰਕੇ ਉਹ ਕੇਵਲ ਅਰਦਾਸ ਕਰਦੇ, ਵਾਹਿਗੁਰੂ ਜੀ ਦੇ ਪਿਆਰ ਚ ਜੁੜਦੇ ਨੇ ਤੇ ਉਹਨਾਂ ਦੇ ਮਨ ਵਿੱਚ ਦਰਸ ਪਿਆਸ ਆਸ ਏਕ ਹੈ। ਕੀ ਕੇਵਲ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਪਿਆਸ ਹੁੰਦੀ ਹੈ, ਆਸ ਵੀ ਉਹਨਾਂ ਨੂੰ ਪਰਮਾਤਮਾ ਦੀ ਹੀ ਹੁੰਦੀ ਹੈ, ਕਿਸੇ ਮਨੁੱਖ ਦੀ ਨਹੀਂ ਹੁੰਦੀ। ਤੇ ਟੇਕ ਹੀ ਹੈ ਪ੍ਰੇ ਭਾਗੀ, ਪ੍ਰਿਯ ਮੈਣਾ ਪਿਆਰਾ, ਪਾਗੀ ਮੈਣਾ ਪੱਗ, ਪੱਗ ਮੈਣਾ ਪੈਰ। ਵਾਹਿਗੁਰੂ ਜੀ ਦੇ ਚਰਣਾਂ ਦੀ ਹੀ ਉਹ ਟੇਕ ਜ਼ਿੰਦਗੀ ਅੰਦਰ ਰੱਖਦੇ ਨੇ। ਵਾਹਿਗੁਰੂ ਜੀ ਦੇ ਚਰਨ ਕਮਲਾਂ ਦੀ ਟੇਕ ਤੋਂ ਬਿਨਾਂ ਹੋਰ ਕਿਸੇ ਬੰਦੇ ਜਾਂਦੇ ਨਹੀਂ। ਤੇ ਸਾਨੂੰ ਸਾਡੇ ਸਤਿਗੁਰੂ ਜੀ ਨੇ ਉਪਦੇਸ਼ ਵੀ ਇਹੀ ਦਿੱਤਾ, ਆਸਰਾ ਵੀ ਇਹੀ ਦਿੱਤਾ ਕਿ ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸਕੈ ਬਲਰਾਮ ਜੀਓ। ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਕਮਲ ਵਰਗੇ ਚਰਨਾਂ ਦੀ ਟੇਕ ਸਾਨੂੰ ਸਤਿਗੁਰੂ ਜੀ ਨੇ ਦਿੱਤੀ। ਉਹ ਜੇ ਟੇਕ ਲੈਣੀ ਹੈ, ਆਸਰਾ ਲੈਣਾ, ਵਾਹਿਗੁਰੂ ਜੀ ਦਾ ਲਓ, ਪਰਮਾਤਮਾ ਦਾ ਲਓ। ਪਰਮਾਤਮਾ ਦਾ ਆਸਰਾ ਲਵਾਂਗੇ, ਦੁਨੀਆਂ ਦੀ ਕੋਈ ਤਾਕਤ ਸਾਨੂੰ ਝੁਕਾ ਨਹੀਂ ਸਕੇਗੀ। ਗੁਰਬਾਣੀ ਇਹ ਗੱਲ ਕਹਿੰਦੀ, ਹਰ ਜੇਠ ਜੁੜਨ ਦਾ ਲੋੜੀ ਹੈ ਜਿਸ ਅੱਗੇ ਸਭ ਨਿਮਨ, ਹਰ ਸੱਜਣ ਦਾਮਣ ਲੱਗਿਆ ਕਿਸੇ ਨਾ ਦੇਈ ਬਨ। ਭਈ ਜੁੜਨਾ ਹੀ ਹੈ, ਆਸਰਾ ਲੈਣਾ ਹੀ ਹੈ, ਟੇਕ ਲੈਣੀ ਹੈ ਤੇ ਕੇਵਲ ਇੱਕ ਪਰਮਾਤਮਾ ਦੀ ਲਓ, ਜਿਹੜਾ ਸਾਰਿਆਂ ਤੋਂ ਵੱਡਾ, ਜੇਠ ਮਿਹਣਾ ਸਾਰਿਆਂ ਤੋਂ ਵੱਡਾ, ਉਹਦਾ ਆਸਰਾ ਲਓ ਜਿਹਦੇ ਅੱਗੇ ਸਾਰੀ ਦੁਨੀਆਂ ਝੁਕਦੀ ਹੈ। ਉਹਦਾ ਆਸਰਾ ਲਓ ਜਿਹਦਾ ਆਸਰਾ ਲਿਆ ਮੁੜ ਕੇ ਸਾਨੂੰ ਹੋਰ ਕਿਸੇ ਦਾ ਡਰ ਹੀ ਨਾ ਰਹੇ, ਕਿਸੇ ਅੱਗੇ ਝੁਕਣਾ ਨਾ ਪਏ, ਕੋਈ ਸਾਡੇ 'ਤੇ ਰੋਹ ਵੀ ਨਾ ਪਾ ਸਕੇ, ਜਿਨ੍ਹਾਂ ਨੇ ਉਹਦਾ ਆਸਰਾ ਲਿਆ। ਦੇਖੋ ਦੁਨਿਆਵੀ ਤੌਰ 'ਤੇ ਮਨੁੱਖ ਦੇ ਕੋਲ ਜਦੋਂ ਪਾਵਰ ਆਉਂਦੀ, ਆਪਣੀ ਪਾਵਰ ਦੇ ਨਾਲ ਲੋਕਾਂ ਨੂੰ ਦਬਾਉਣਾ ਚਾਹੁੰਦਾ, ਡਰਾਉਣਾ ਚਾਹੁੰਦਾ, ਸਭ ਕੁਝ ਕਰਨਾ ਚਾਹੁੰਦਾ, ਮਨੁੱਖ ਦੇ ਅੰਦਰ ਇਹ ਫਿਤਰਤ ਹੈ ਨਾ, ਮਨੁੱਖ ਦੀ ਤਾਕਤ ਦੇਖੋ ਸੰਭਾਲੀ ਨਹੀਂ ਜਾਂਦੀ। ਜਦੋਂ ਉਹ ਅੰਦਰੋਂ ਕਮਜ਼ੋਰ ਹੈ, ਤਾਕਤ ਦੇਖੋ ਸੰਭਾਲੀ ਨਹੀਂ ਜਾਂਦੀ। ਇਹ ਦੁਨੀਆਂ ਦਾ ਇਤਿਹਾਸ ਭਰਿਆ ਪਿਆ, ਜਦੋਂ ਜਦੋਂ ਵੀ ਇਹੋ ਜਿਹੇ ਹੋਛੇ ਲੋਕਾਂ ਕੋਲ ਤਾਕਤਾਂ ਆਈਆਂ, ਉਹਨਾਂ ਨੇ ਤਾਕਤ ਦੇ ਨਾਲ ਲੋਕਾਂ ਨੂੰ ਡਰਾਉਣ ਦਾ ਹੀ ਕੰਮ ਕੀਤਾ, ਹੋਰ ਕੰਮ ਨਹੀਂ ਕੋਈ ਕੀਤਾ। ਹਾਲਾਂਕਿ ਤਾਕਤ ਦੇ ਨਾਲ ਸਮਾਜ ਨੂੰ ਸਵਾਰਿਆ ਜਾ ਸਕਦਾ ਹੈ, ਲੋਕਾਂ ਦਾ ਭਲਾ ਕੀਤਾ ਜਾ ਸਕਦਾ, ਲੇਕਿਨ ਨਿਕੰਮੇ ਲੋਕਾਂ ਨੇ ਸਮਾਜ ਨੂੰ ਡਰਾਉਣ ਦਾ ਯਤਨ ਕੀਤਾ, ਕਿਸੇ ਨੂੰ ਮੌਤ ਦਾ ਡਰ। ਤੁਸੀਂ ਦੇਖਦੇ ਹਾਂ, ਮਾੜਾ ਜਿਹਾ ਕਿਸੇ ਲੀਡਰ ਦੇ ਵਿਰੋਧ ਬੋਲੋ, ਅਗਲੇ ਦਿਨ ਹੀ ਤੁਹਾਡੇ ਛਾਪਾ ਪੈ ਜਾਏਗਾ, ਅਗਲੇ ਦਿਨ ਤੁਹਾਡੀਆਂ ਇਨਕੁਆਇਰੀਆਂ ਸ਼ੁਰੂ ਹੋ ਜਾਣਗੀਆਂ, ਪੁਲਿਸ ਵਾਲੇ ਵੀ ਗੇੜੇ ਮਾਰਨੇ ਸ਼ੁਰੂ ਕਰ ਦੇਣਗੇ, ਕਿਉਂਕਿ ਉਹ ਜਿਨ੍ਹਾਂ ਕੋਲ ਤਾਕਤ ਹੈ ਉਹ ਤਾਕਤ ਵਰਤਦੇ ਹੀ ਡਰਾਉਣ ਲਈ ਨੇ ਕਿ ਡਰਾ ਕੇ ਰੱਖੋ ਤੇ ਆਪਣੀਆਂ ਰਾਜਗੱਦੀਆਂ ਕਾਇਮ ਰੱਖੋ। ਲੋਕਾਂ ਨੂੰ ਡਰਾ ਕੇ ਕਦੀ ਸਦਾ ਰਾਜਗੱਦੀਆਂ ਕਾਇਮ ਨਹੀਂ ਰਹਿੰਦੀਆਂ, ਉਹ ਤੇ ਤਬਾਹ ਹੋ ਜਾਂਦੀਆਂ ਨੇ। ਲੋਕਾਂ ਨਾਲ ਪਿਆਰ ਪਾ ਕੇ ਮਨੁੱਖ ਦਿਲਾਂ ਦਾ ਰਾਜਾ ਤਾਂ ਬਣ ਸਕਦਾ, ਔਰ ਸਮੇਂ ਸਮੇਂ ਤੇ ਸੰਸਾਰ ਦੇ ਵਿੱਚ ਬੇਅੰਤ ਲੋਕਾਂ ਨੇ ਇੱਦਾਂ ਕੀਤਾ ਕਿ ਆਪਣੀਆਂ ਤਾਕਤਾਂ ਦੇ ਰਾਹੀਂ ਲੋਕਾਂ ਨੂੰ ਡਰਾਉਣ ਦਾ ਯਤਨ ਕੀਤਾ। ਇਤਿਹਾਸ ਭਰਿਆ ਪਿਆ ਮਨੁੱਖਤਾ ਦਾ ਸਮੇਂ ਸਮੇਂ ਤੇ ਕਿ ਸੱਚ ਦੇ ਮਾਰਗ ਤੇ ਚੱਲਣ ਵਾਲਿਆਂ ਨੂੰ ਡਰਾਇਆ ਗਿਆ, ਸਰੀਰਕ ਤੌਰ ਤੇ ਉਹਨਾਂ ਨੂੰ ਟਾਰਚਰ ਕੀਤਾ ਗਿਆ, ਮੌਤ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ, ਹੋਰ ਬਾਕੀ ਧਨ ਦੌਲਤ ਦੀਆਂ ਗੱਲਾਂ ਤੇ ਆਮ ਜਿਹੀਆਂ ਗੱਲਾਂ ਨੇ, ਘਰ ਘਾਟ ਬਰਬਾਦ ਕਰ ਦੇਣੇ, ਜੀਆ ਜੰਤ ਨੂੰ ਮਾਰ ਦੇਣੇ, ਤੇ ਮੂਲੀ ਜਿਹੀਆਂ ਗੱਲਾਂ ਨੇ ਉਹਨਾਂ ਲੋਕਾਂ ਦੇ ਲਈ। ਲੇਕਿਨ ਕੀ ਜਿਨ੍ਹਾਂ ਦੀ ਲਿਵ ਪਰਮਾਤਮਾ ਨਾਲ ਲੱਗੀ, ਉਹਨਾਂ ਨੂੰ ਕੋਈ ਡਰਾ ਸਕਿਆ, ਉਹਨਾਂ ਨੂੰ ਕੋਈ ਧਮਕਾ ਸਕਿਆ, ਜਾਂ ਉਹਨਾਂ ਨੂੰ ਕੋਈ ਝੁਕਾ ਸਕਿਆ? ਉਹ ਤਾਂ ਮੌਤ ਦੇ ਦਰਵਾਜ਼ੇ ਤੇ ਖਲੋ ਕੇ ਵੀ ਸਿਰ ਉੱਚਾ ਕਰਕੇ ਮੌਤ ਨੂੰ ਮਖੌਲਾਂ ਕਰ ਰਹੇ ਨੇ। ਮੌਤ ਵੀ ਜਿਹੜੀ ਹੈ ਨਾ, ਉਹਨਾਂ ਦੀ ਦਾਸੀ ਬਣ ਜਾਂਦੀ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦੀ ਟੇਕ ਹੀ ਇਹ ਪ੍ਰਿਯ ਭਾਗੀ, ਵਾਹਿਗੁਰੂ ਜੀ ਦੇ ਪਵਿੱਤਰ ਚਰਨ ਕਮਲਾਂ ਨੂੰ ਹੀ ਉਹਨਾਂ ਨੇ ਟੇਕ ਓਟ ਆਸਰਾ ਬਣਾਇਆ ਹੁੰਦਾ ਹੈ, ਤੇ ਉਹਦੇ ਤੋਂ ਬਿਨਾਂ ਹੋਰ ਕਿਸੇ ਬੰਨੇ ਉਹ ਦੇਖਦੇ ਹੀ ਨਹੀਂ ਹੈ। ਅਚਿੰਤ ਸੋਏ ਜਾਗਨ ਉੱਠ ਬੈਸਨ, ਅਚਿੰਤ ਹਸਤ ਬਹਿ ਰਾਗੀ। ਉਹ ਸੌਂਦੇ ਵੀ ਬੜੇ ਬੇਫਿਕਰ ਹੋ ਕੇ ਨੇ, ਆਨੰਦ ਚ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ, ਗੂੜੀ ਨੀਂਦ ਸੌਂਦੇ ਨੇ। ਜਦੋਂ ਸੌਂਦੇ ਨੇ, ਸੌਣਾ ਇੱਕ ਸਰੀਰ ਦੀ ਖੁਰਾਕ ਹੈ, ਲੋੜ ਹੈ। ਅਚਿੰਤ ਸੋਏ, ਬੇਫਿਕਰ ਹੋ ਕੇ ਉਹ ਸੌਂਦੇ ਨੇ, ਔਰ ਇੱਥੇ ਬਸ ਨਹੀਂ, ਜਾਗਣ ਉੱਠ ਬੈਠਣ, ਉਹ ਜਾਗਦੇ ਬੜੇ ਬੇਫਿਕਰ ਹੋ ਕੇ ਨੇ, ਉੱਠਦੇ ਬੈਠਦੇ ਬੜੇ ਬੇਫਿਕਰ ਰਹਿੰਦੇ ਨੇ, ਚਿੰਤਾ ਤੋਂ ਰਹਿਤ ਰਹਿੰਦੇ ਨੇ। ਅਚਿੰਤ ਹਸਤ ਬਹਿਰਾਗੀ, ਉਹ ਹੱਸਦੇ ਵੀ ਬੜੇ ਬੇਫਿਕਰ ਨੇ, ਔਰ ਹੱਸਦੇ ਬੈਠਦੇ ਹਮੇਸ਼ਾ ਉਹ ਰੱਬ ਦੇ ਪਿਆਰ ਚ ਰਹਿੰਦੇ ਨੇ। ਬੈਰਾਗੀ ਦਾ ਅਰਥ ਹੈ ਪਰਮਾਤਮਾ ਦੇ ਪਿਆਰ ਚ ਰਹਿੰਦੇ ਨੇ, ਦੁਨੀਆਂ ਤੋਂ ਉੱਚੇ ਉੱਠੇ ਰਹਿੰਦੇ ਨੇ।
गुरबाणी का एक बचन है, गुरमुख हसै गुरमुख रोवै, जे गुरमुख करे साई भगत होवै। रब दा प्यारा हसे ना ते उहदा हसना भी बंदगी हुंदी है, भगती हुंदी है। वह रोए ते रोंदा भी वह रब दे प्यार च ही, उहदी बंदगी हुंदी है। हर काम च वह बंदगी करदा है, हर काम च वह रब दे प्यार जुड़िया रहिंदा है। इस करके सतगुरु साहब जी कहिंदे ने कि जिन्हां दी लिव लग गई उन्होंने अचिंत सोए जागन उठ बैठन, हमेशा ओ निश्चिंत रहिंदे ने, बेपरवाह सदा रंग हर कै जाको पाख स्वामी। जिन्हां नूं परमात्मा दा पख मिल गया, परमात्मा दा आसरा मिल गया, वह सदा बेपरवाह रहिंदे ने, सदा परमात्मा दे प्यार जुड़े रहिंदे ने, अपनी मौज मस्ती विच रहिंदे ने। देखो बड़े रबी प्यारियां दीयां गाथावां इतिहास विच अंकित ने। कहिंदे सिकंदर जदों चलिया ना दुनिया नूं जितण दा सुपना लैके, पता लगा रस्ते च इक फकीर है बड़ा तगड़ा, उहनूं मिलदे जाइए। फकीर कितें धुप्पे बैठा, धुप्प सेक रहा सी, रब दी मौज जुड़िया बैठा सी। सिकंदर सामने आके कहण लगा, मैं सिकंदर दुनिया नूं जितण लई तुरन लगा, मंग लै की चाहीदा तैनूं। ते उह बेपरवाह फकीर ने इक गल की, पिछे हटदा रब दी दित्ती धुप्प नूं कहनूं रोकदा, जो रब ने दिता उस च ते रुकावट ना ना पा, तेरे को मैं की लेना, जो रब ने दिता वो मेरे को आउण दे। ये बेपरवाही है, ये बेपरवाही है कि हमानू भजया है डरदा मारा, खंडूर साहब आया, सतगुरु साहब जी अपने रंग च मस्त ने, बच्चों के नाल लगे हुए ने। हमानू ने सोचा मेरा उठ के बड़ा सत्कार करनगे, सिर पाओ पौणगे, क्योंकि ते साडा सुभा है ना, जिहड़े हारे हुए ने वह भी कितने गुरद्वरे आ जाने, अगे पिछे भजे फिर दे के पहला ये प्राइम मिनिस्टर हों, चलो जी ये नेड़े ही लग जाइए, कितने पहला ये कितने एम एल ए हों, भजे फिर दे अगे पिछे देखते साडे हालात। हमानू आया, सतगुरु जी अपने रंग च जुड़े रहे, तो हमानू ने तो सोचा जी मेरी बड़ी आओ भगत होएगी, अगों दी आके मिलनेगे, बड़ी जय जयकार होएगी, पर सतगुरु जी अपने रंग च जुड़े रहे बेपरवाही च। हमानू ने तलवार की मुठ ते हाथ पा लिया कि मैं सिर ला देवांगा इन्हां दा, मेरा सत्कार नहीं किया। जदों सतगुरु जी ने देखी ना उहदी हरकत, तो सतगुरु जी उपर नूं निगाह करके कहण लगे, हुण बड़ी जल्दी तलवार ते हाथ पाया, पहलां तलवार कित्थे सी तेरी। बेपरवाही है, बेपरवाह सदा रंग हर के रहिंदे ने रब दे प्यारे। सतगुरु सच्चे पातशाह जी कहिंदे कि जिन्हां दी लिव लग गई वह बेपरवाह सौंदे ने, बेपरवाह उठदे ने। एक हुंदा बेपरवाह, एक हुंदा लापरवाह। लापरवाह दा अर्थ हुंदा अनरिस्पोंसिबल, गैर जिम्मेवार। गैर जिम्मेवार बंदा जिंदगी च कदी आनंद माण ही नहीं सकता, गैर जिम्मेवार बंदा जिंदगी च रब दे प्यार जुड़ ही नहीं सकता। जिन्ना तुसी जिम्मेवार हो गए उन्हें तुसी बेपरवाह हुंदे जाओगे, जिन्ना तुसी लापरवाह हो गए उन्हें तुहानू लोकां दी मुताजगी करनी पएगी, लोकां दी परवाह करनी पएगी। गुरबाणी यह गल कहिंदी, हर बिसरत सब का मुहताज। जिहड़ा बंदा परमात्मा नूं भुला के बेपरवाह हो जाता, लापरवाह हो जाता है, वह तो धिर धिर का मुताज हो जाता है। जने खने अगे हथ अड्डने पैणगे, जने खने की परवाह करनी पएगी, लेकिन रब का प्यारा जिहड़ा वह सदा बेपरवाह रहिंदा है। बेपरवाह का अर्थ हुंदा है बेमुथाज, किसी की कोई चिंता नहीं, कोई परवाह नहीं, आनंद च रहना। कहो नानक जिन जगत ठगाना, सो माया हर जन ठागी। माया बड़ी प्रबल है, माया बनाई तो मनुख की सेवाधार सी, परमात्मा की बनाई हुई है, माया को रब नहीं है। पर लोग कहन लगे जी माया भगवान है, ये लोग कहते हैं माया रब नहीं है, राया रब की बनाई हुई है, माया मनुख की सेवाधार है। माया जिहड़ी ये मनुख लई बनाई है, मनुख माया लई नहीं बनाया, माया मनुख लई बनाई है कि माया मनुख दे कम चला सके। माया तो बिना कम चलने नहीं, ये गल चेते रखिए, माया तो बिना कम चलने नहीं, माया मनुख लई है। लेकिन ये माया किरत कीतियां जरूर आएगी, जिन्नी किरत कीतियां आएगी वह बड़ी सुखदाई होएगी, लेकिन जदों नजायज किरत दे रहा कमां दे रही असीं कहांगे माया बहुत आ जाए, आ जाएगी माया, पर उन्ने ही दुख होने शुरू हो जाएंगे, उन्नियां परेशानियां होनिया शुरू हो जाएंगियां। माया तो बिना तो बेड़ी चलनी नहीं है, बेड़ी पानी च चलती है, पानी तो बिना बेड़ी नहीं चलनी, रेत ते नहीं चलनी, पानी चाहिए बेड़ी तां चलेगी। साडी जिंदगी बेड़ी वर्गी है, यह तो माया नाल ही चलनी, माया दे पानी च ही चलनी है। पर एक शर्त है कि वह जिहड़ा पानी है बेड़ी दे विच नहीं पैना चाहिए, जदों पानी बेड़ी दे विच पै गया बेड़ी तां वी नहीं चलनी, डुब जानी है, फिर कम खराब हो जाना। बाणी तो बिना भी नहीं चलनी, पानी विच पै गया तां वी नहीं चलनी, माया तो बिना जिंदगी नहीं चलनी, पर माया जदों साडी सुरत च वस गई तां जिंदगी फिर भी नहीं चलनी, फिर भी दुखां दे नाल भर जाएगी।
ਇਹ ਮਾਇਆ ਜਿਹਨੇ ਸਾਰੀ ਦੁਨੀਆਂ ਨੂੰ ਆਪਣੇ ਮਗਰ ਲਗਾਇਆ ਹੋਇਆ ਹੈ, ਜਿਹਦੀ ਗੱਲ ਕਰਦੇ ਹਾਂ ਸਤਿਗੁਰੂ ਜੀ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਮਨਮੁਖਾ ਦੇ ਗੁਰਮੁਖ ਉਭਰੇ ਜਿਨੀ ਸੱਚ ਨਾਮ ਚਿੱਤ ਲਾਇਆ। ਇਹ ਮਾਇਆ ਦੀ ਮਮਤਾ ਤੇ ਇੰਨੀ ਮਨ ਨੂੰ ਮੋਹ ਲੈਣ ਵਾਲੀ ਹੈ, ਇਹਨੇ ਜਗਤ ਨੂੰ ਬਿਨਾਂ ਹੀ ਦੰਦਾਂ ਤੋਂ ਖਾ ਲਿਆ, ਨਿਗਲ ਲਿਆ। ਮਨਮੁਖ ਜਿਹੜੇ ਨੇ ਇਹਦੀ ਖੁਰਾਕ ਬਣਦੇ ਜਾਂਦੇ ਨੇ, ਗੁਰਮੁਖ ਜਿਨ੍ਹਾਂ ਨੇ ਵਾਹਿਗੁਰੂ ਨੂੰ ਓਟ ਆਸਰਾ ਬਣਾਇਆ ਉਹ ਇਹਦੇ ਤੋਂ ਬਚ ਗਏ ਨੇ। ਮਾਇਆ ਇੰਨੀ ਮਹਾਨ ਹੈ, ਮਾਇਆ ਐਸੀ ਮੋਹਣੀ ਪਾਈ, ਜੇਤੇ ਜੀ ਤੇਤੇ ਡਹਿਕ ਆਈ। ਮਾਇਆ ਤੇ ਇਹੋ ਜਿਹੀ ਕਿ ਜਿੰਨੇ ਜੀਵ ਨੇ ਉਹਨਾਂ ਨੂੰ ਇਹ ਗ੍ਰਸੀ ਚਲੀ ਜਾਂਦੀ ਹੈ, ਆਪਣੀ ਖੁਰਾਕ ਬਣਾਈ ਜਾਂਦੀ ਹੈ। ਸਰਪਨੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਂ ਦਿਓ ਛਲੀਆ। ਆਮ ਮਨੁੱਖ ਤਾਂ ਵਿਚਾਰੇ ਚੀਜ਼ ਹੀ ਕੀ ਨੇ, ਬ੍ਰਹਮਾ ਵਿਸ਼ਨੂੰ ਬੜੇ ਮਹਾਨ ਦੇਵਤੇ ਗਿਣੇ ਜਾਂਦੇ ਨੇ ਪੁਰਾਣਕ ਮਤ ਅਨੁਸਾਰ। ਮਾਇਆ ਤੇ ਉਹਨਾਂ ਦੇ ਉੱਪਰ ਵੀ ਭਾਰੂ ਰਹੀ, ਉਹ ਵੀ ਮਾਇਆ ਤੋਂ ਬਚ ਨਾ ਸਕੇ। ਉਹਨਾਂ ਦੀਆਂ ਕਥਾਵਾਂ ਨੇ ਪੁਰਾਣਾਂ ਦੇ ਅੰਦਰ, ਬ੍ਰਹਮਾ ਆਪਣੀ ਬੱਚੀ ਤੇ ਮੌਤ ਹੋ ਗਿਆ। ਹੋਰ ਬੜੀਆਂ ਕਥਾਵਾਂ ਨੇ, ਸ਼ਿਵ ਜੀ ਕਦੀ ਗੁੱਸੇ 'ਚ ਆ ਗਏ, ਕਿਸੇ ਨੂੰ ਵਰ ਦੇ ਦਿੱਤਾ, ਸਰਾਪ ਦੇ ਦਿੱਤਾ, ਇਹ ਮਾਇਆ ਦਾ ਪ੍ਰਭਾਵ ਹੈ। ਸਤਿਗੁਰੂ ਜੀ ਕਹਿੰਦੇ ਬ੍ਰਹਮਾ ਵਿਸ਼ਨ ਮਹਾਂਦੇਓ ਛਲੀਆ, ਇਹ ਵੀ ਮਾਇਆ ਦੇ ਨਾਲ ਹੀ ਰਹੇ। ਸਤਿਗੁਰੂ ਜੀ ਕਹਿੰਦੇ ਇਹ ਮਾਇਆ ਜਿਹੜੀ ਹੈ ਨਾ, ਕਹੋ ਨਾਨਕ ਜਿਨ ਜਗਤ ਠਗਾਨਾ, ਜਿਸ ਮਾਇਆ ਨੇ ਸਾਰੀ ਦੁਨੀਆਂ ਨੂੰ ਠੱਗ ਲਿਆ, ਆਪਣੇ ਮਗਰ ਲਗਾ ਲਿਆ। ਮਾਇਆ ਨੂੰ ਠੱਗਣੀ ਵੀ ਕਿਹਾ, ਮਾਇਆ ਨੂੰ ਚੋਰਟੀ ਵੀ ਕਿਹਾ। ਕਬੀਰ, ਮਾਇਆ ਚੋਰਟੀ ਮੁਸ ਮੁਸ ਲਾਵੇ ਹਾਠ। ਇਹ ਮਾਇਆ ਜਿਹੜੀ ਹੈ ਨਾ, ਲੋਕਾਂ ਨੂੰ ਠੱਗ ਠੱਗ ਕੇ ਆਪਣੀ ਹੱਟੀ ਸਜਾਈ ਜਾਂਦੀ ਹੈ, ਆਪਣਾ ਟੌਰ ਬਣਾਈ ਚਲੀ ਜਾਂਦੀ ਹੈ। ਮਾਇਆ ਨੂੰ ਕਈ ਰੂਪਾਂ ਦੇ ਨਾਲ ਯਾਦ ਕੀਤਾ ਹੈ। ਇੱਥੇ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਜਿਸ ਮਾਇਆ ਨੇ ਸਾਰੀ ਦੁਨੀਆਂ ਨੂੰ ਠੱਗ ਲਿਆ, ਕਹੋ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠੱਗੀ। ਰੱਬ ਦੇ ਪਿਆਰਿਆਂ ਨੇ ਉਹ ਮਾਇਆ ਠੱਗ ਲਈ, ਉਸ ਮਾਇਆ ਦੇ ਉੱਪਰ ਕਾਬੂ ਪਾ ਲਿਆ, ਉਸ ਮਾਇਆ ਨੂੰ ਅਧੀਨ ਕਰ ਲਿਆ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਇਹ ਮਾਇਆ ਜਿਹੜੀ ਹੈ ਨਾ, ਕਿੱਦਾਂ ਭਰਮਾਉਂਦੀ ਹੈ। ਮਨੁੱਖ ਕੰਮ ਕਰਦਾ ਹੈ, ਜਦੋਂ ਸਮਾਜ 'ਚ ਵਿਚਰਦਾ, ਕਹਿੰਦਾ ਕਿ ਦੁਨੀਆਂ ਨੂੰ ਪਤਾ ਲੱਗੇ ਮੈਂ ਕੰਮ ਕੀਤਾ, ਸਮਾਜ 'ਚ ਕੋਈ ਚਰਚਾ ਤਾਂ ਹੋਏ ਕਿ ਮੈਂ ਮੁੰਡੇ ਦਾ ਵਿਆਹ ਜਾਂ ਆਪਣੇ ਬੱਚੇ ਦਾ ਵਿਆਹ ਇੱਦਾਂ ਕੀਤਾ, ਮੈਂ ਘਰ ਇੱਦਾਂ ਬਣਾਇਆ। ਉਹ ਲੋਕਾਂ ਦੇ ਵਿੱਚ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ, ਇਹਨੂੰ ਕਹਿੰਦੇ ਨੇ ਨੱਕ ਬਣਾਉਣਾ ਲੋਕਾਂ 'ਚ, ਆਪਣੀ ਇੱਜ਼ਤ ਬਣਾਉਣੀ। ਅਤੇ ਜਦੋਂ ਬੰਦਾ ਕੰਮ ਕਰ ਲੈਂਦਾ ਨਾ, ਕੋਈ ਬਹੁਤ ਖਰਚ ਖਰਚਾ ਕਰਕੇ, ਅਤੇ ਫਿਰ ਕੰਨ ਲਾ ਲਾ ਕੇ ਸੁਣਦਾ ਵੀ ਦੁਨੀਆਂ ਇਹਦੇ ਬਾਰੇ ਕਹਿੰਦੀ ਕੀ ਹੈ, ਫਿਰ ਲੋਕਾਂ ਦੀਆਂ ਰੈਂ ਪੁੱਛਦਾ ਕਿਉਂ ਵੀ ਤੇਰਾ ਕੀ ਖਿਆਲ ਇਹਦੇ ਬਾਰੇ, ਜੋ ਕੁਝ ਮੈਂ ਕੀਤਾ, ਲੋਕ ਕੀ ਕਹਿੰਦੇ ਇਹਦੇ ਬਾਰੇ। ਇਹਨੂੰ ਕਹਿੰਦੇ ਨੱਕ ਅਤੇ ਕੰਨ ਦੀ ਲਾਜ, ਇਹ ਮਾਇਆ ਦਾ ਰੂਪ ਹੈ। ਪਹਿਲਾਂ ਨੱਕ ਬਣਾਉਣ ਲਈ ਮਾਇਆ ਖਰਚਣੀ, ਫਿਰ ਕੰਨ ਲਾ ਲਾ ਕੇ ਸੁਣਨਾ, ਨੱਕ ਕੰਨ ਦੀ ਲਾਜ। ਅਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਨੱਕੋਂ ਕਾਟੀ ਕਾਨੋਂ ਕਾਟੀ, ਕਾਟ ਕੂਟ ਕੇ ਦਾਰੀ, ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਹਰੀ। ਭਗਤ ਜੀ ਕਹਿੰਦੇ ਨੱਕ ਕੰਨ ਤੋਂ ਕੱਟ ਦਿੱਤੀ ਮਾਇਆ ਸੀ, ਨੱਕ ਕੰਨ ਦੀ ਜਿਹੜੀ ਲਾਜ ਸੀ ਉਹ ਖਤਮ ਕਰ ਦਿੱਤੀ। ਹੁਣ ਮਾਇਆ ਕਮਾਉਂਦੇ ਪਰ ਨੱਕ ਬਣਾਉਣ ਲਈ ਨਹੀਂ, ਗੁਜ਼ਰਾਨ ਦੇ ਲਈ। ਮਾਇਆ ਚਾਹੀਦੀ ਹੈ, ਰੋਟੀ ਪਾਣੀ ਲਈ ਮਾਇਆ ਚਾਹੀਦੀ ਹੈ, ਪਰ ਇਹ ਨਹੀਂ ਹੈ ਕਿ ਸਾਡਾ ਨੱਕ ਬਣੇ। ਮਾਇਆ ਬਹੁਤੀ ਹੋਣੀ ਚਾਹੀਦੀ, ਬਹੁਤੀ ਰੱਬ ਦੇ ਦੇਵੇ ਉਹਦਾ ਧੰਨਵਾਦ ਹੈ, ਪਰ ਉਹ ਇਸ ਲਈ ਨਹੀਂ ਕਿ ਮਾਇਆ ਨਾਲ ਹੀ ਟੌਰ ਬਣੇਗਾ। ਇਹ ਨਹੀਂ ਹੈ ਕਿ ਮੇਰਾ ਕੱਪੜਿਆਂ ਨਾਲ ਹੀ ਟੌਰ ਬਣੇਗਾ, ਇਹ ਨਹੀਂ ਹੈ ਕਿ ਮੇਰਾ ਘਰ ਨਾਲ ਹੀ ਟੌਰ ਬਣ ਜਾਏਗਾ, ਇਹ ਨਹੀਂ ਹੈ ਕਿ ਮੇਰਾ ਰੁਤਬੇ ਨਾਲ ਟੌਰ ਬਣੇਗਾ। ਜਿਨ੍ਹਾਂ ਦੀ ਜ਼ਿੰਦਗੀ ਅੰਦਰ ਜਿਨ੍ਹਾਂ ਨੂੰ ਜਿਉਣ ਦੀ ਕਲਾ ਨਹੀਂ ਹੈ, ਉਹ ਰੁਤੀਆਂ 'ਤੇ ਬੈਠੇ ਵੀ ਜੁੱਤੀਆਂ ਖਾਈ ਚਲੇ ਜਾਂਦੇ। ਦੇਖਦੇ ਆਪਣੇ ਆਲੇ ਦੁਆਲੇ ਕਿੱਦਾਂ ਕੁੱਟ ਪੈਂਦੀ, ਕਿਸੇ ਦੇ ਕੱਪੜੇ ਪਾੜ ਦਿੱਤੇ, ਕੀ ਉਹਨਾਂ ਦੇ ਰੁਤਬੇ ਕਾਹਦੇ ਜੋਗੇ ਨੇ। ਰੁਤਬਿਆਂ 'ਤੇ ਬੈਠੇ ਵੀ ਲੋਕਾਂ ਦੀਆਂ ਲਾਹਨਤਾਂ ਲੈ ਰਹੇ ਨੇ, ਉਹ ਰੁਤਬਿਆਂ ਦੇ ਬੈਠੇ ਵੀ ਲੋਕਾਂ ਦਾ ਸਤਿਕਾਰ ਲੈ ਹੀ ਨਹੀਂ ਸਕਦੇ। ਹਾਲਾਂਕਿ ਰੁਤਬੇ ਮਹਾਨ ਨੇ, ਰੁਤਬੇ ਮਨੁੱਖ ਦੇ ਲਈ ਨੇ, ਰੁਤਬਿਆਂ 'ਤੇ ਮਹਾਨ ਲੋਕ ਹੋਣੇ ਚਾਹੀਦੇ ਨੇ, ਤਾਂ ਸਮਾਜ ਵਧੀਆ ਬਣੇਗਾ। ਜਦੋਂ ਨਜਾਇਜ਼ ਤਰੀਕਿਆਂ ਦੇ ਨਾਲ, ਗਲਤ ਢੰਗਾਂ ਦੇ ਨਾਲ ਗਲਤ ਲੋਕ ਰੁਤਬਿਆਂ 'ਤੇ ਆ ਜਾਣ, ਫਿਰ ਲੋਕ ਰੁਤਬੇ ਵੱਲ ਨੂੰ ਜੁੱਤੀਆਂ ਸੁੱਟਦੇ ਨੇ, ਹੋਰ ਕੁਝ ਨਹੀਂ ਹੈ, ਲਾਹਨਤਾਂ ਪਾਉਂਦੇ ਨੇ ਇਹੋ ਜਿਹੇ ਲੋਕਾਂ ਨੂੰ। ਇੱਜ਼ਤ ਰੁਤਬੇ 'ਤੇ ਨਹੀਂ, ਇੱਜ਼ਤ ਮਨੁੱਖ ਦੇ ਕਿਰਦਾਰ ਨਾਲ ਮਿਲਦੀ ਹੈ। ਇੱਜ਼ਤ ਕੱਪੜਿਆਂ ਵਿੱਚ ਨਹੀਂ ਹੈ, ਇੱਜ਼ਤ ਬਾਹਰਲੇ ਸਟੇਟਸ ਵਿੱਚ ਨਹੀਂ ਹੈ, ਇੱਜ਼ਤ ਮਨੁੱਖ ਦੇ ਜਿਉਣ ਦੇ ਢੰਗ ਵਿੱਚ ਹੈ। ਉਹ ਜਿਉਣ ਦੀ ਕਲਾ ਉਦੋਂ ਆਏਗੀ ਜਦੋਂ ਸਾਡੀ ਲਗਨ ਉੱਚੀ ਹੋਏਗੀ, ਲਿਵ ਉੱਚੀ ਹੋਏਗੀ। ਉਹ ਲਿਵ ਪਰਮਾਤਮਾ ਤੋਂ ਵੱਡੀ ਕੋਈ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਨੇ ਕਿਹਾ ਜਿਨ੍ਹਾਂ ਦੀ ਲਿਵ ਪਰਮਾਤਮਾ ਨਾਲ ਲੱਗ ਗਈ ਉਹ ਬਣ ਗਏ ਸੁਜਨ, ਸੱਜਣ ਬਣ ਗਏ, ਸ੍ਰੇਸ਼ਟ ਜਨ। ਉਹ ਸੁਰੇ ਦਾ ਉਹਨਾਂ ਦਾ ਹਿਰਦਾ ਵਧੀਆ ਹੋ ਗਿਆ, ਉਹ ਸੁਹੇਲੇ ਹੋ ਗਏ, ਉਹ ਵੱਡੇ ਭਾਗਾਂ ਵਾਲੇ ਹੋ ਗਏ, ਉਹਨਾਂ ਦੀ ਜ਼ਿੰਦਗੀ ਦੇ ਅੰਦਰ ਵਿਕਾਰ ਭੱਜ ਗਏ, ਉਹ ਮਾਇਆ ਤੋਂ ਨਿਰਲੇਪ ਹੋ ਗਏ, ਉਹਨਾਂ ਦੇ ਅੰਦਰ ਹੰਕਾਰ ਵਾਲੀ ਬਿਰਤੀ ਮਿਟ ਗਈ, ਉਹਨਾਂ ਦੇ ਅੰਦਰ ਵਿਸ਼ੇ ਵਿਕਾਰ ਖਤਮ ਹੋ ਗਏ, ਉਹਨਾਂ ਦੀ ਪਰਮਾਤਮਾ ਦੇ ਪ੍ਰਤੀ ਪਿਆਸ ਪੈਦਾ ਹੋ ਗਈ, ਉਹਨਾਂ ਨੇ ਆਸ ਕੇਵਲ ਇੱਕ ਪਰਮਾਤਮਾ ਦੀ ਰੱਖੀ,
उन्होंने टेक परमात्मा के चरणों नूं बना लिया ते वह फिर सदा आनंद विच उठदे बैठदे सोए अचिंता जाग अचिंता जहां कहां प्रभ तू वर्तनता ऐन बेफिक्र रहिंदे ने। उन्हां दी जिंदगी परेशानी कोई नहीं, आनंद विच विचरदे ने, जिंदगी आनंद नाल भर जांदी है। वह भावें हसी जाण, भावें रोई जाण, भावें गाई जाण, जो भी कुछ करी जाण, उन्हां दा हर कर्म ही बंदगी बन जांदा है। असी तो बंदगी करने लई बड़ा उचेज करते, चलो जी पाठ कर लीए, माला फड़ लीए, जे कर लीए, करना चाहिए, पर वह तो उठदे बैठदे जुड़े रहिंदे ने, हर वेले रब के प्यार च रहिंदे ने, हसदे खेडदे रब के प्यार च रहिंदे ने। इस करके सतगुरु जी कहिंदे जिस माया ने सारी दुनिया नूं ठग लिया है, जिन्हां दी लिब परमात्मा नाल लग गई उन्होंने माया नूं ठग लिया, माया नूं अपनी दासी बना लिया। बाबा कबीर साहब जी कहिंदे कबीर आई मुझे पै अनक करे कर पेश, हम राखे गुर अपने उनकीनों आदेश। कहिंदे मेरे कोल भी आई कई रूप बना के कई तरीकों दे नाल, पर मेरा गुरु मेरे नाल सी ना, फिर माया तो मैनू प्रणाम करन लग पई, माया नूं ठग लिया रब दे प्यारे ने। सतगुरु गुरु अर्जन साहब जी महाराज ने गल उन्हां दी कीती है जिन्हां दी लिब परमात्मा नाल लगी हुई है। लिब तो बिना साडी जिंदगी दी कोई वैल्यू नहीं है। जिवें धेन दुधे ते बाहर ही किते ना आवे काम, गौ दुध ना देवे तो उहदी कोई कदर नहीं है। जे साडी जिंदगी च परमात्मा दी लिब नहीं है, परमात्मा वाले बने असीं लगे नहीं हाँ, तो साडी जिंदगी दी भी कोई वैल्यू नहीं है। ये आम ही है। फिर इवें कह लो पशु भी खाते ने, असीं भी खाई जाने, वह सगों साडे तो वधिया खाते ने। पशुआं ने भी बच्चे पैदा किए, असीं भी बच्चे पैदा किए, पशु तो बच्चे पैदा किए, बच्चे कितने आप कितने बेपरवाह, असीं बच्चे पैदा करके बच्चियां दीयां बच्चियां दीयां चिंतावां नाल ही चुकी फिरदे हाँ, उन्हां दीयां चिंतावां भी साडे सिर ते उपर बोझ बन जांदियां ने। साडी जिंदगी को उन्हां तो वधिया नहीं है जे असीं लिव नाल नहीं जुड़े। सतगुरु साहब जी ने अज दे मुख वाक दे राही जिन्हां दी लिव लग गई उन्हां दी कीर्ति करदे हाँ, सानू भी प्रेरणा कीती है कि आपां जिंदगी दे अंदर एक ओट आसरा परमात्मा दे नाम नूं बनाईए। जे परमात्मा दे नाम नूं बनावांगे असीं भी सदा आनंद विच विचरांगे। इन्नियां बेनतियां प्रवान करनियां, फुलां चुक्कां दी खिमा बख्श देणी जी, सतगुरु जी समूह संगत नूं अपने दरों घरों नाम बाणी दा प्यार बख्श के कृतार्थ करन। प्यार अदब साहिब सारे ही बुलाओ जी। वाहिगुरु जी का खालसा, वाहिगुरु जी की फतेह।